ਮਹੱਲਾ ਪਹਿਲਾ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਪਵਣੈ ਪਾਣੀ ਜਾਣੈ ਜਾਤੇ ਕਾਇਆ ਅਗਨ ਕਰੇ ਨਿਪਰਾਂ ਤੇ ਜੰਮਹਿ ਜੀਏ ਜਾਣੈ ਦੇ ਥਾਉ ਸੁਰਤਾ ਪੰਡਿਤ ਤਾ ਕਾ ਨਾਉ ਗੁਣ ਗੋਬਿੰਦ ਨਾ ਜਾਣੀਐ ਮਾਏ ਆਂਡੀ ਠਾ ਕਿਸ ਕਾਣ ਨਾ ਜਾਏ ਕਿਆ ਕਰੇ ਆਖ ਵਖਾਣੀਐ ਮਾਏ ਰਹਾਉ ਉਪਰ ਦਰ ਅਸਮਾਨ ਪੈ ਆਲੇ ਕਿਉ ਕਰ ਕਹੀਐ ਦੇਹੋ ਵਿਚਾਰ ਬਿਨ ਜੇਵਾ ਜੋ ਜਪੈ ਆਏ ਕੋਈ ਜਾਣੈ ਕੈਸਾ ਨਾਉ ਕਥਨੀ ਬਦਨੀ ਰਹਿ ਨਿਪਰਾਂ ਤੇ ਸੋ ਬੂਝੈ ਹੋਵੈ ਜਿਸ ਦਾਤੇ ਅਹਿਨ ਸੰਤਰ ਰਹਿ ਲਿਵਲਾਏ ਸੋਈ ਪੁਰਖ ਜੇ ਸੱਚ ਸਮਾਏ ਜਾਤ ਕੁਲੀਨ ਸੇਵਕ ਜੇ ਹੋਏ ਤਾ ਕਾ ਕਹਣਾ ਕਹੋ ਨਾ ਕੋਏ ਵਿੱਚ ਸਨਾਤੀ ਸੇਵਕ ਹੋਏ ਨਾਨਕ ਪਣੀਆ ਪਹਿਰੈ ਸੋਏ ਮਲਾਰ ਮਹੱਲਾ ਪਹਿਲਾ ਦੁਖ ਵੇ ਛੋੜਾ ਇੱਕ ਦੁਖ ਭੂਖ ਇੱਕ ਦੁਖ ਸਖਤ ਵਾਰ ਜਮਦੂਤ ਇੱਕ ਦੁਖ ਰੋਗ ਲੱਗੈ ਤਨ ਧਾਏ ਵੈਦ ਨਾ ਭੋਲੇ ਦਾਰੂ ਲਾਏ ਵੈਦ ਨਾ ਭੋਲੇ ਦਾਰੂ ਲਾਏ ਦਰਦ ਹੋਵੈ ਦੁਖ ਰਹਿ ਸਰੀਰ ਐਸਾ ਦਾਰੂ ਲੱਗੈ ਨਾ ਬੀਰ ਰਹਾਓ ਖਸਮ ਵਿਸਾਰ ਕੀਏ ਰਸ ਭੋਗ ਤਾਂ ਤਨ ਉੱਠ ਖਲੋਏ ਰੋਗ ਮਨ ਅੰਧੇ ਕੋ ਮਿਲੈ ਸਜਾਏ ਵੈਦ ਨਾ ਭੋਲੇ ਦਾਰੂ ਲਾਏ ਚੰਦਨ ਕਾ ਫਲ ਚੰਦਨ ਵਾਸ ਮਾਨਸ ਕਾ ਫਲ ਘਟ ਮਹਿਸਾਸ ਸਾਸ ਕੈ ਕਾਇਆ ਟਲ ਪਾਏ ਤਾਕੈ ਪਾਛੈ ਕੋਏ ਨਾ ਖਾਏ ਕੰਚਨ ਕਾਇਆ ਨਿਰਮਲ ਹੰਸ ਜਿਸ ਮਹਿ ਨਾਮ ਨਿਰੰਜਨ ਅੰਸ ਦੁਖ ਰੋਗ ਸਭ ਗਿਆ ਗਵਾਏ ਨਾਨਕ ਛੂਟਸ ਸਾਚੈ ਨਾਏ ਮਲਾਰ ਮਹੱਲਾ ਪਹਿਲਾ ਦੁਖ ਮੋਹਰਾ ਮਾਰਨ ਹਰੀ ਨਾਮ ਸਿਲਾ ਸੰਤੋਖ ਪੀਸਣ ਹੱਥ ਦਾਨ ਨਿਤ ਨਿਤ ਲੇਹੋ ਨਾ ਛੀਜੈ ਦੇਹ ਅੰਤ ਕਾਲ ਜਮ ਮਾਰੈ ਸੇਹ ਐਸਾ ਦਾਰੂ ਖਾਹੈ ਗਵਾਰ ਜਿਤ ਖਾਧੈ ਤੇਰੇ ਜਾਹੇ ਵਿਕਾਰ ਰਹਾਉ ਰਾਜ ਮਾਲ ਜੋਬਨ ਸਭ ਛਾਵ ਰਥ ਵਿਰੰਦੈ ਦੀ ਸਹਿ ਥਾਵ ਦੇਹ ਨਾ ਨਾਉ ਨਾ ਹੋਵੈ ਜਾਤੇ ਉਥੈ ਦੇਹੋ ਐਥੈ ਸਭ ਰਾਤੇ ਸਾਧ ਕਰ ਸਮਧਾਂ ਤ੍ਰਿਸ਼ਨਾ ਘਿਓ ਤੇਲ ਕਾਮ ਕ੍ਰੋਧ ਅਗਨੀ ਸਿਉ ਮੇਲ ਹੋਮ ਜਗ ਅਰ ਪਾਠ ਪੁਰਾਣ ਜੋ ਤਿਸ ਭਾਵੈ ਸੋ ਪ੍ਰਵਾਨ ਤਬ ਕਾਗਦ ਤੇਰਾ ਨਾਮ ਨਿਸ਼ਾਨ ਜਿਨ ਕੋ ਲਿਖਿਆ ਇਹੋ ਨਿਧਾਨ ਸੇ ਧਨਵੰਤ ਦਿਸੈ ਘਰ ਜਾਏ ਨਾਨਕ ਜਨਨੀ ਧੰਨੀ ਮਾਏ ਮਲਾਰ ਮਹੱਲਾ ਪਹਿਲਾ ਬਾਗੇ ਕਾਪੜ ਬੋਲੈ ਬੈਣ ਲੰਮਾ ਨੱਕ ਕਾਲੇ ਤੇਰੇ ਨੈਣ ਕਬੂ ਸਾਹਿਬ ਦੇਖਿਆ ਭੈਣ ਊਡਾ ਊਡ ਚੜਾ ਅਸਮਾਨ ਸਾਹਿਬ ਸਮ੍ਰਿਤ ਤੇਰਾ ਤਾਣੀ ਜਲ ਥਲ ਡੂੰਗਰ ਦੇਖਾਂ ਤੀਰ ਥਾਨ ਥਨੰਤਰ ਸਾਹਿਬ ਵੀਰ ਜਿਨ ਤਨ ਸਾਜ ਦੀਏ ਨਾਲ ਖੰਭ ਅਤ ਤ੍ਰਿਸ਼ਨਾ ਉੱਡਣੈ ਕੀ ਡਾਂਝ ਨਦਰ ਕਰੇ ਤਾਂ ਬੰਧਾਂ ਧੀਰ ਜਿਉ ਵੇਖਾ ਲੇ ਤਿਉ ਵੇਖਾਂ ਵੀਰ ਨਾ ਇਹੋ ਤਨ ਜਾਏਗਾ ਨਾ ਜਾਹੇਗੇ ਖੰਭ ਪਾਉਣੈ ਪਾਣੀ ਅਗਨੀ ਕਾ ਸੰਬੰਧ ਨਾਨਕ ਕਰਮ ਹੋਵੈ ਜਪੀਐ ਕਰ ਗੁਰ ਪੀਰ ਸੱਚ ਸਮਾਵੈ ਇਹੋ ਸਰੀਰ ਮਲਾਰ ਮਹੱਲਾ ਤੀਜਾ ਚਉ ਪਦੇ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਨਿਰੰਕਾਰ ਆਕਾਰ ਹੈ ਆਪੇ ਆਪੇ ਪਰਮ ਭੁਲਾਏ ਕਰ ਕਰ ਕਰਤਾ ਆਪੇ ਵੇਖੈ ਜਿਤ ਭਾਵੈ ਤਿਤ ਲਾਏ ਸੇਵਕ ਕਉ ਇਹ ਵਡਿਆਈ ਜਾ ਕਉ ਹੁਕਮ ਮਨਾਏ ਆਪਣਾ ਪਾਣਾ ਆਪੇ ਜਾਣੈ ਗੁਰ ਕਿਰਪਾ ਤੇ ਲਹੀਐ ਇਹ ਸਕਤਿ ਸਿਵੈ ਘਰ ਆਵੈ ਜੀਵ ਦਿਆ ਮਰ ਰਹੀਐ ਰਹਾਉ ਵੇਦ ਪੜੈ ਪੜਵਾਦ ਵਖਾਣੈ ਬ੍ਰਹਮਾ ਵਿਸ਼ਨ ਮਹੇਸਾ ਇਹ ਤ੍ਰਿਗੁਣ ਮਾਇਆ ਜਿਨ ਜਗਤ ਭੁਲਾਇਆ ਜਨਮ ਮਰਨ ਕਾ ਸਾਸਾ ਗੁਰਪ੍ਰਸਾਦੀ ਏਕੋ ਜਾਣੈ ਚੂਕੈ ਮਰਹੁ ਅੰਦੇਸਾ ਹਮ ਦੀਨ ਮੂਰਖ ਅਵਿਚਾਰੀ ਤੂੰ ਚਿੰਤਾ ਕਰਹੁ ਹਮਾਰੀ ਹੋ ਹੋ ਦਇਆਲ ਕਰ ਦਾਸ ਦਾਸਾ ਕਾ ਸੇਵਾ ਕਰੀ ਤੁਮਾਰੀ ਏਕ ਨਿਧਾਨ ਦੇਹ ਤੂੰ ਆਪਣਾ ਅਹਿੰਸ ਨਾਮ ਵਖਾਣੀ ਕਹਤ ਨਾਨਕ ਗੁਰਪ੍ਰਸਾਦੀ ਬੂਝੋ ਕੋਈ ਐਸਾ ਕਰੇ ਵਿਚਾਰਾ ਜਿਉਂ ਜਲ ਉਪਰ ਫੇਨ ਬੁਧ ਬੁਧਾ ਤੈਸਾ ਇਹੋ ਸੰਸਾਰਾ ਜਿਸ ਤੇ ਹੋਵਾ ਤਿਸੈ ਸਮਾਣਾ ਚੂਕੈ ਆਪਾ ਸਾਰਾ ਮਲਾਰ ਮਹੱਲਾ ਤੀਜਾ ਜਿਨੇ ਹੁਕਮ ਪਛਾਣਿਆ ਸੇ ਮੇਲੇ ਹਉਮੈ ਸਭ ਜਲਾਏ ਸੱਚੀ ਭਗਤ ਕਰਹਿ ਦਿਨ ਰਾਤੀ ਸੱਚ ਰਹੇ ਲਿਵਲਾਏ
ਸਦਾ ਸੱਚ ਹਰਿ ਵੇਖਦੇ ਗੁਰ ਕੈ ਸਭ ਸੁਭਾਏ ਮਨ ਰੇ ਹੁਕਮ ਮਨ ਸੁਖ ਹੋਏ ਪ੍ਰਭ ਪਾਣਾ ਆਪਣਾ ਭਾਵ ਦਾ ਜਿਸ ਬਖਸੇ ਤਿਸ ਬਿਗੜ ਨਾ ਕੋਈ ਰਹਾਉ ਤ੍ਰੈ ਗੁਣ ਸਭਾ ਧਾਤ ਹੈ ਨਾ ਹਰਿ ਭਗਤ ਨਾ ਭਾਏ ਗਾਤੇ ਮੁਕਤ ਕਦੇ ਨਾ ਹੋਈ ਹਉਮੈ ਕਰਮ ਕਮਾਹੇ ਸਾਹਿਬ ਭਾਵੈ ਸੋ ਥੀਐ ਪਇਐ ਕਿਰਤ ਫਿਰਾਹੇ ਸਤਿਗੁਰ ਭੇਟਿਐ ਮਨ ਮਰ ਰਹੇ ਹਰਿ ਨਾਮ ਵਸੈ ਮਰਿ ਆਏ ਤਿਸ ਕੀ ਕੀਮਤ ਨਾ ਪਵੈ ਕਹਣਾ ਕਿਛੁ ਨਾ ਜਾਏ ਚੌਥੈ ਪਦ ਵਾਸਾ ਹੋਇਆ ਸੱਚੈ ਰਹਿ ਸਮਾਏ ਮੇਰਾ ਹਰਿ ਪ੍ਰਭ ਕਮ ਗੋਚਰ ਹੈ ਕੀਮਤ ਕਹਣ ਨਾ ਜਾਏ ਗੁਰ ਪ੍ਰਸਾਦੀ ਬੁਝੀਐ ਸਬਦੇ ਘਰ ਕਮਾਏ ਨਾਨਕ ਨਾਮ ਸਲਾਹੇ ਤੂੰ ਹਾਰੇ ਹਰ ਦਰ ਸੋਭਾ ਪਾਏ ਮਲਾਰ ਮਹੱਲਾ ਤੀਜਾ ਗੁਰਮੁਖ ਕੋਈ ਵਿਰਲਾ ਬੂਜੈ ਜਿਸਨੋ ਨਦਰ ਕਰੇ ਗੁਰਬਿਨ ਦਾਤਾ ਕੋਈ ਨਾਹੀ ਬਖਸੇ ਨਦਰ ਕਰੇ ਗੁਰ ਮਿਲਿਆ ਸਾਂਤ ਉਪਜੈ ਅੰਤ ਨਾਮ ਲਏ ਮੇਰੇ ਮਨ ਹਰਿ ਅੰਮ੍ਰਿਤ ਨਾਮ ਤੇ ਆਏ ਸਤਿਗੁਰ ਪੁਰਖ ਮਿਲੈ ਨਾਉ ਪਾਈਐ ਹਰ ਨਾਮੇ ਸਦਾ ਸਮਾਏ ਰਹਾਉ ਮਨਮੁਖ ਸਦਾ ਵਿਛੜੇ ਫਿਰੈ ਕੋਇ ਨਾ ਕਿਸੀ ਨਾਲ ਹਉ ਮੈਂ ਵੱਡਾ ਰੋਗ ਹੈ ਸਿਰ ਮਾਰੇ ਜਮਕਾਲੇ ਗੁਰਮਤਿ ਸਤ ਸੰਗਤ ਨ ਵਿਛੜੈ ਆਣ ਦਿਨ ਨਾਮ ਸੰਭਾਲੇ ਸਭਨਾ ਕਰਤਾ ਏਕ ਤੂੰ ਨਿਤ ਕਰ ਦੇਖੈ ਵਿਚਾਰ ਇੱਕ ਗੁਰਮੁਖ ਆ ਮਿਲਾਇਆ ਬਖਸੇ ਭਗਤ ਭੰਡਾਰ ਤੂੰ ਆਪੇ ਸਭ ਕਿਸ ਜਾਣਦਾ ਕਿਸ ਆਗੈ ਕਰੀ ਪੂਕਾਰ ਹਰਿ ਹਰਿ ਨਾਮ ਅੰਮ੍ਰਿਤ ਹੈ ਨਦਰੀ ਪਾਇਆ ਜਾਏ ਆਣ ਦਿਨ ਹਰਿ ਹਰਿ ਉਚਰੈ ਗੁਰ ਕੈ ਸਹਜ ਸੁਭਾਏ ਨਾਨਕ ਨਾਮ ਨਿਧਾਨ ਹੈ ਨਾਮੇ ਹੀ ਚਿਤ ਲਾਏ ਮਲਾਰ ਮਹੱਲਾ ਤੀਜਾ ਗੁਰਸਾਲਾ ਹੀ ਸਦਾ ਸੁਖਦਾਤਾ ਪ੍ਰਭ ਨਾਰਾਇਣ ਸੋਈ ਗੁਰਪ੍ਰਸਾਦ ਪਰਮ ਪਦ ਪਾਇਆ ਵੱਡੀ ਵਡਿਆਈ ਹੋਈ ਅਨ ਦਿਨ ਗੁਣ ਗਾਵੈ ਨਿਤ ਸਾਚੇ ਸੱਚ ਸਮਾਵੈ ਸੋਈ ਮਨ ਰੇ ਗੁਰਮੁਖ ਹਿਰਦੈ ਵਿਚਾਰ ਤਜ ਕੂੜ ਕੁਟੰਬ ਹਉ ਮੈਂ ਬਿਖ ਤ੍ਰਿਸ਼ਨਾ ਚੱਲਣ ਹਿਰਦੈ ਸੰਭਾਲ ਰਹਾਓ ਸਤਿਗੁਰ ਦਾਤਾ ਰਾਮ ਨਾਮ ਕਾ ਹੋਰ ਦਾਤਾ ਕੋਈ ਨਾਹੀ ਜੀ ਦਾਨ ਦੇ ਤ੍ਰਿਪਤਾ ਸੇ ਸੱਚੈ ਨਾਮ ਸਮਾਹੀ ਆਨ ਦਿਨ ਹਰ ਰਵਿਆਰੇ ਦੇ ਅੰਤਰੇ ਸਾਜ ਸਮਾਧਿ ਲਗਾਹੀ ਸਤਿਗੁਰ ਸਬਦੀ ਹੁਣ ਭੇਦਿਆ ਹਿਰਦੈ ਸਾਚੀ ਬਾਣੀ ਮੇਰਾ ਪ੍ਰਭ ਅਲਖ ਨਾ ਜਾਈ ਲਖਿਆ ਗੁਰਮੁਖ ਅਕਥ ਕਹਾਣੀ ਆਪੇ ਦਇਆ ਕਰੇ ਸੁਖਦਾਤਾ ਜਪਿਐ ਸਾਰਿੰਗ ਪਾਣੀ ਆਮਣ ਜਾਣਾ ਬਹੁੜ ਨਾ ਹੋਵੈ ਗੁਰਮੁਖ ਸਾਜ ਧਿਆਇਆ ਮਨ ਹੀ ਤੇ ਮਨ ਮਿਲਿਆ ਸਵਾਮੀ ਮਨ ਹੀ ਮਨ ਸਮਾਇਆ ਸਾਚੇ ਹੀ ਸੱਚ ਸਾਖ ਪਤੀਜਾ ਵਿਛੋ ਆਪ ਗਵਾਇਆ ਏਕੋ ਏਕ ਵਸਿਆ ਮਨ ਸਵਾਮੀ ਦੂਜਾ ਵਰਨਾ ਕੋਈ ਏਕੋ ਨਾਮ ਅੰਮ੍ਰਿਤ ਹੈ ਮੀਠਾ ਜਗ ਨਿਰਮਲ ਸੱਚ ਸੋਈ ਨਾਨਕ ਨਾਮ ਪ੍ਰਭੂ ਤੇ ਪਾਈਐ ਜਿਨ ਕਉ ਧੋਰੀ ਲਿਖਿਆ ਹੋਈ ਮਲਾਰ ਮਹੱਲਾ ਤੀਜਾ ਗਣ ਗੰਧਰਵ ਨਾਮੇ ਸਭ ਉਧਰੇ ਗੁਰ ਕਾ ਸਬਦ ਵਿਚਾਰੇ ਹਉ ਮੈਂ ਮਾਰੇ ਸਦ ਮਨ ਵਸਾਇਆ ਹਰਿ ਰਾਖਿਆ ਉਰਿ ਧਾਰੇ ਜਿਸਹਿ ਬੁਝਾਏ ਸੋਈ ਬੂਝੈ ਜਿਸਨੂੰ ਆਪੇ ਲੈ ਮਿਲਾਏ ਆਣ ਦਿਨ ਬਾਣੀ ਸਬਦੇ ਗਾਵੈ ਸਾਚ ਰਹਿ ਲਿਵਲਾਏ ਮਨ ਮੇਰੇ ਖਿਰ ਖਿਰ ਨਾਮ ਸੰਭਾਲ ਗੁਰ ਕੀ ਦਾਸ ਸਬਦ ਸੁਖ ਅੰਤਰ ਸਦਾ ਨਿਭਹਿ ਤੇਰੇ ਨਾਲ ਰਹਾਉ ਮਨ ਮੁਖ ਪਾਖੰਡ ਕਦੇ ਨਾ ਚੂਕੈ ਦੂਜੈ ਭਾਏ ਦੁਖ ਪਾਏ ਨਾਮ ਵਿਸਾਰ ਵਿਖਿਆ ਮਨ ਰਾਤੇ ਬਿਰਥਾ ਜਨਮ ਗੁਆਏ ਇਹ ਵੇਲਾ ਫਿਰ ਹੱਥ ਨਾ ਆਵੈ ਆਣ ਦਿਨ ਸਦਾ ਪਛਤਾਏ ਮਰ ਮਰ ਜਨਮੈ ਕਦੇ ਨਾ ਬੂਝੈ ਬਿਸ਼ਟਾ ਮਾਹੇ ਸਮਾਏ ਗੁਰਮੁਖ ਨਾਮ ਰਤੇ ਸਿਉ ਉਧਰੇ ਗੁਰ ਕਾ ਸਬਦ ਵਿਚਾਰੇ ਜੀਵਨ ਮੁਕਤੇ ਹਰਿ ਨਾਮ ਤੇ ਆਇਆ ਹਰਿ ਰਾਖਿਆ ਉਰਿ ਧਾਰੇ ਮਨ ਤਨ ਨਿਰਮਲ ਨਿਰਮਲ ਮਤਿ ਉਤਮ ਉਤਮ ਬਾਣੀ ਹੋਈ ਏਕੋ ਪੁਰਖ ਏਕ ਪ੍ਰਭ ਜਾਤਾ ਦੂਜਾ ਅਵਰ ਨ ਕੋਈ ਆਪੇ ਕਰੇ ਕਰਾਏ ਪ੍ਰਭ ਆਪੇ ਆਪੇ ਨਜ਼ਰ ਕਰੇ ਮਨ ਤਨ ਰਾਤਾ ਗੁਰ ਕੀ ਬਾਣੀ ਸੇਵਾ ਸੁਰਤ ਸਮੇ ਅੰਤਰ ਵਸਿਆ ਅਲਖ ਭੇਵਾ ਗੁਰਮੁਖ ਹੋਏ ਲਖਾਏ ਨਾਨਕ ਜਿਸ ਭਾਵੈ ਤੁਸ ਆਪੇ ਦੇਵੈ ਭਾਵੈ ਤਿਵੈ ਚਲਾਏ ਮਲਾਰ ਮਹੱਲਾ ਤੀਜਾ ਦੁਤਕੇ ਸਤਿਗੁਰ ਤੇ ਪਾਵੈ ਘਰ ਦਰ ਮਾਲ ਸੋ ਥਾਨ ਗੁਰ ਸਬਦੀ ਚੂਕੈ ਅਭਿਮਾਨ ਜਿਨ ਕੋ ਲਲਾਟ ਲਿਖਿਆ ਤੁਰ ਨਾਮ ਆਣ ਦਿਨ ਨਾਮ ਸਦਾ ਸਦਾ ਧਿਆਵੈ ਸਾਚੀ ਦਰਗਾਹ ਪਾਵੈ ਮਾਨ ਰਹਾਉ ਮਨ ਕੀ ਬੇਦ ਸਤਿਗੁਰ ਤੇ ਜਾਣੈ ਆਣ ਦਿਨ ਲਾਗੈ ਸਦ ਹਰਿ ਸਿਉ ਧਿਆਨ ਗੁਰ ਸ਼ਬਦ ਰਤੇ ਸਦਾ ਬੈਰਾਗੀ ਹਰ ਦਰਗਾਹ ਸਾਚੀ ਪਾਵੈ ਮਾਨ ਇਹੋ ਮਨ ਖੇਲੈ ਹੁਕਮ ਕਾ ਬਾਧਾ ਇਕ ਖਿਰ ਮੈਂ ਦਾਹ ਦਿਸ ਫਿਰ ਆਵੈ ਜਾਂ ਆਪੇ ਨਦਰ ਕਰੇ ਹਰਿ ਪ੍ਰਭ ਸਾਚਾ ਤਾਂ ਇਹੋ ਮਨ ਗੁਰਮੁਖ ਤਤਕਾਲ ਵਸ ਆਵੈ ਇਸ ਮਨ ਕੀ ਬੇਦ ਮਨ ਹੋ ਜਾਣੈ ਬੂਝੈ ਸਬਦ ਵਿਚਾਰੇ ਨਾਨਕ ਨਾਮ ਧਿਆਇ ਸਦਾ ਤੂੰ ਭਾਵ ਸਾਗਰ ਜਿਤ ਪਾਵਹਿ ਪਾਰੇ ਮਲਾਰ ਮਹੱਲਾ ਤੀਜਾ ਜੀਓ ਪਿੰਡ ਪ੍ਰਾਣ ਸਭ ਤਿਸ ਕੇ ਘਟ ਘਟ ਰਹਾ ਸਮਾਈ ਏਕ ਸੁਬਿਨ ਮੈਂ ਅਵਰ ਨਾ ਜਾਣਾ ਸਤਿਗੁਰ ਦੀ ਆ ਬੁਝਾਈ
ਮਨ ਮੇਰੇ ਨਾਮ ਰਹੋ ਲਿਵਲਾਈ ਅਦਿਸ਼ਟ ਅਗੋਚਰ ਪਰੰਪਰ ਕਰਤਾ ਗੁਰ ਕੈ ਸ਼ਬਦ ਹਰ ਧਿਆਈ ਰਾਮ ਮਨ ਤਨ ਪੀਜੈ ਏਕ ਲਿਵ ਲਾਗੈ ਸਹਜੇ ਰਹੇ ਸਮਾਈ ਗੁਰ ਪ੍ਰਸਾਦੀ ਭ੍ਰਮ ਪਉ ਪਾਗੈ ਏਕ ਨਾਮ ਲਿਵ ਲਾਈ ਗੁਰ ਬਚਨੀ ਸਜਕਾਰ ਕਮਾਵੈ ਗਤ ਮਤ ਤਬ ਹੀ ਪਾਈ ਕੋਟ ਮਧੇ ਕਿਸਹਿ ਬੁਝਾਏ ਤੇ ਰਾਮ ਨਾਮ ਲਿਵ ਲਾਈ ਜਹ ਜਾ ਦੇਖਾ ਤਾਹ ਏਕੋ ਸੋਈ ਇਹ ਗੁਰਮਤ ਬੁੱਧ ਪਾਈ ਮਨ ਤਨ ਪ੍ਰਾਣ ਧਰੀ ਤਿਸ ਆਗੈ ਨਾਨਕ ਆਪ ਗਵਾਈ ਮਲਾਰ ਮਹੱਲਾ ਤੀਜਾ ਮੇਰਾ ਪ੍ਰਭ ਸਾਚਾ ਦੁਖ ਨਿਵਾਰਨ ਸ਼ਬਦੇ ਪਾਇਆ ਜਾਈ ਭਗਤੀ ਰਾਤੇ ਸਦ ਬੈਰਾਗੀ ਦਰ ਸਾਚੈ ਪਦ ਪਾਈ ਮਨ ਰੇ ਮਨ ਸੋ ਰਹੋ ਸਮਾਈ ਗੁਰਮੁਖ ਰਾਮ ਨਾਮ ਮਨ ਬੀਜੈ ਹਰ ਸੇਤੀ ਲਿਵਲਾਈ ਰਹਾਉ ਮੇਰਾ ਪ੍ਰਭ ਅਤਿ ਅਗਮ ਗੋਚਰ ਗੁਰਮੁਖ ਦੇਹ ਬੁਝਾਈ ਸਚ ਸੰਜਮ ਕਰਨੀ ਹਰ ਕੀਰਤੇ ਹਰ ਸੇਤੀ ਲਿਵਲਾਈ ਆਪੇ ਸ਼ਬਦ ਸਚ ਸਾਖੀ ਆਪੇ ਦਿਨ ਜੋਤੀ ਜੋਤ ਮਿਲਾਈ ਦੇਹੀ ਕਾਚੀ ਪਾਉਣ ਵਜਾਏ ਗੁਰਮੁਖ ਅੰਮ੍ਰਿਤ ਪਾਈ ਆਪੇ ਸਾਜੇ ਸਭ ਕਾਰੈ ਲਾਏ ਸੋ ਸਚ ਰਹਾ ਸਮਾਈ ਨਾਨਕ ਨਾਮ ਬਿਨਾ ਕੋਈ ਕਿਛ ਨਾਹੀ ਨਾਮੇ ਦੇ ਵਡਾਈ ਮਲਾਰ ਮਹੱਲਾ ਤੀਜਾ ਹਉ ਮੈਂ ਬੇਖ ਮਨ ਮੋਹਿਆ ਲੱਦਿਆ ਅਜਗਰ ਭਾਰੀ ਗਰੜ ਸ਼ਬਦ ਮੁਖ ਪਾਇਆ ਹਉ ਮੈਂ ਬੇਖ ਹਾਰੀ ਮਾਰੀ ਮਨ ਰੇ ਹਉ ਮੈਂ ਮੋਹ ਦੁਖ ਭਾਰੀ ਇਹੋ ਭਗ ਜਲ ਜਗਤ ਨਾ ਜਾਈ ਤਰਨਾ ਗੁਰਮੁਖ ਤਾਰ ਹਰਿ ਤਾਰੀ ਰਹਾਉ ਤ੍ਰੈ ਗੁਣ ਮਾਇਆ ਮੋਹ ਪਸਾਰਾ ਸਭ ਵਰਤੈ ਆਕਾਰੀ ਤੁਰਿਆ ਗੁਣ ਸਤ ਸੰਗਤ ਪਾਈਐ ਨਦਰੀ ਭਾਰ ਉਤਾਰੀ ਚੰਦਨ ਗੰਧ ਸੁਗੰਧ ਹੈ ਬਹੁ ਬਾਸਨਾ ਬਹਾਕਾਰੇ ਹਰ ਜਨ ਕਰਨੀ ਉਤਮ ਹੈ ਹਰ ਕੀਰਤ ਜਗ ਵਿਸਥਾਰੇ ਕਿਰਪਾ ਕਿਰਪਾ ਕਰ ਠਾਕੁਰ ਮੇਰੇ ਹਰ ਹਰਿ ਹਰ ਉਰਧਾਰੇ ਨਾਨਕ ਸਤਿਗੁਰ ਪੂਰਾ ਪਾਇਆ ਮਨ ਜਪਿਆ ਨਾਮ ਮੁਰਾਰੇ ਮਲਾਰ ਮਹੱਲਾ ਤੀਜਾ ਘਰ ਦੂਜਾ ਇੱਕੋ ਓੰਕਾਰ ਸਤਿਗੁਰੂ ਪ੍ਰਸਾਦ ਇਹੋ ਮਨ ਗਿਰੀ ਕਿ ਇਹੋ ਮਨ ਉਦਾਸੀ ਕਿ ਇਹੋ ਮਨ ਅਵਰਮ ਸਦਾ ਅਵਿਨਾਸੀ ਕਿ ਇਹੋ ਮਨ ਚੰਚਲ ਕਿ ਇਹੋ ਮਨ ਬੈਰਾਗੀ ਇਸ ਮਨ ਕੋ ਮਮਤਾ ਕਿਥੋਂ ਲਾਗੀ ਪੰਡਿਤ ਇਸ ਮਨ ਕਾ ਕਰੋ ਵਿਚਾਰ ਅਵਰ ਕੇ ਬਹੁਤਾ ਪੜੈ ਉਠਾਵਹਿ ਭਾਰ ਰਹਾਉ ਮਾਇਆ ਮਮਤਾ ਕਰਤੈ ਲਾਈ ਇਹੋ ਹੁਕਮ ਕਰ ਸ੍ਰਿਸ਼ਟਿ ਉਪਾਈ ਗੁਰ ਪ੍ਰਸਾਦੀ ਬੂਝਉ ਭਾਈ ਸਦਾ ਰਹਾਉ ਹਰ ਕੀ ਸਰਨਾਈ ਸੋ ਪੰਡਿਤ ਜੋ ਤਿਹਾਂ ਗੁਣਾ ਕੀ ਭੰਡ ਉਤਾਰੈ ਆਨੰਦਨ ਏਕੋ ਨਾਮ ਵਖਾਣੈ ਸਤਿਗੁਰ ਕੀ ਉਹ ਦੀਖਿਆ ਲੇ ਸਤਿਗੁਰ ਆਗੈ ਸੀਸ ਧਰੇ ਸਦਾ ਅਲੱਗ ਰਹਿ ਨਿਰਵਾਣ ਸੋ ਪੰਡਿਤ ਦਰਗਾਹ ਪ੍ਰਵਾਣ ਸਭ ਨਾਮ ਹੈ ਏਕੋ ਏਕ ਵਖਾਣੈ ਜਾਂ ਏਕੋ ਵੇਖੈ ਤਾਂ ਏਕੋ ਜਾਣੈ ਜਾ ਕੋ ਬਖਸੇ ਮੇਲੇ ਸੋਏ ਐਥੈ ਉਥੈ ਸਦਾ ਸੁਖ ਹੋਏ ਕਹਤ ਨਾਨਕ ਕਮਨ ਵਿਦ ਕਰੇ ਗਿਆ ਕੋਏ ਸੋਈ ਮੁਕਤ ਜਾ ਕਉ ਕਿਰਪਾ ਹੋਏ ਆਣ ਦਿਨ ਹਰ ਗੁਣ ਗਾਵੈ ਸੋਏ ਸਾਸਤ੍ਰ ਵੇਦ ਕੀ ਫਿਰ ਕੂਕ ਨਾ ਹੋਏ ਮਲਾਰ ਮਹੱਲਾ ਤੀਜਾ ਭ੍ਰਮ ਭ੍ਰਮ ਜੋਨ ਮਨ ਮੁਹ ਭਰਮਾਈ ਜਉ ਕਾਲ ਮਾਰੇ ਨਿਤ ਪਤ ਗਵਾਈ ਸਤਿਗੁਰ ਸੇਵਾ ਜਮ ਕੀ ਕਾਣ ਚੁਕਾਈ ਹਰ ਪ੍ਰਭ ਮਿਲਿਆ ਮਹਲ ਘਰ ਪਾਈ ਪ੍ਰਾਣੀ ਗੁਰਮੁਖ ਨਾਮ ਧਿਆਏ ਜਨਮ ਪਦਾਰਥ ਦੁਬਦਾ ਖੋਇਆ ਕੌਡੀ ਬਦਲੈ ਜਾਏ ਰਹਾਉ ਕਰ ਕਿਰਪਾ ਗੁਰਮੁਖ ਲੱਗੈ ਪਿਆਰ ਅੰਤਰ ਭਗਤਿ ਹਰਿ ਹਰਿ ਉਰਧਾਰੁ ਭਵਜਲ ਸ਼ਬਦ ਲੰਘਾਵਣ ਹਾਰ ਦਰ ਸਾਚੈ ਦਿਸੈ ਸਚਿਆਰ ਬਹੁ ਕਰਮ ਕਰੇ ਸਤਿਗੁਰ ਨਹੀਂ ਪਾਇਆ ਬਿਨ ਗੁਰ ਪਰਮ ਭੂਲੇ ਬਹੁ ਮਾਇਆ ਹਉ ਮੈਂ ਮਮਤਾ ਬਹੁ ਮੋਹ ਵਧਾਇਆ ਦੂਜੈ ਭਾਏ ਮਨ ਮੁਖ ਦੁਖ ਪਾਇਆ ਆਪੇ ਕਰਤਾ ਅਗਮ ਥਾਹ ਗੁਰ ਸ਼ਬਦੀ ਜਪੀਐ ਸਚ ਲਾਹ ਹਾਜ਼ਰ ਹਜੂਰ ਹਰਿ ਵੇ ਪ੍ਰਵਾਹ ਨਾਨਕ ਗੁਰਮੁਖ ਨਾਮ ਸਮਾਹ ਮਲਾਰ ਮਹੱਲਾ ਤੀਜਾ ਜੀਵਤ ਮੁਕਤ ਗੁਰਮਤੀ ਲਾਗੇ ਹਰ ਕੀ ਭਗਤਾਂ ਦਿਨ ਸਦ ਜਾਗੇ ਸਤਿਗੁਰ ਸੇਵੈ ਆਪ ਗਵਾਏ ਹੋ ਤਿਨ ਜਨ ਕੇ ਸਦ ਲਾਗੋ ਪਾਏ ਹੋ ਜੀਵਾ ਸਦਾ ਹਰ ਕੇ ਗੁਣ ਗਾਈ ਗੁਰ ਕਾ ਸਬਦ ਮਹਾਰਸ ਮੀਠਾ ਹਰ ਕੈ ਨਾਮ ਮੁਕਤ ਗਦ ਪਾਈ ਰਹਾਉ ਮਾਇਆ ਮੋਹ ਗਿਆਨ ਗੁਬਾਰ ਮਨਮੁਖ ਮੋਹੇ ਮੁਕਤ ਗੁਵਾਰ ਅਨਦਿਨ ਧੰਦਾ ਕਰਤ ਵਿਹਾਏ ਮਰ ਮਰ ਜਮੈ ਮਿਲੈ ਸਜਾਏ ਗੁਰਮੁਖ ਰਾਮ ਨਾਮ ਲਿਵ ਲਾਈ ਕੂੜੈ ਲਾਲਚ ਨਾ ਲਪਟਾਈ ਜੋ ਕਿਛ ਹੋਵੈ ਸਾਜ ਸੁਭਾਏ ਹਰਿ ਰਸ ਪੀਵੈ ਰਸਨ ਰਸਾਏ ਕੋਟ ਮਧੇ ਕਿਸੈ ਬੁਝਾਈ ਆਪੇ ਬਖਸੇ ਦੇ ਵਡਿਆਈ ਜੋ ਤੁਰ ਮਿਲਿਆ ਸੋ ਵਿਛੜ ਨਾ ਜਾਈ ਨਾਨਕ ਹਰਿ ਹਰਿ ਨਾਮ ਸਮਾਈ ਮਲਾਰ ਮਹੱਲਾ ਤੀਜਾ ਰਸਨਾ ਨਾਮ ਸਭ ਕੋਈ ਕਹੈ ਸਤਿਗੁਰ ਸੇਵੇ ਤਾ ਨਾਮ ਲਹਿ ਬੰਧਨ ਤੋੜੇ ਮੁਕਤ ਕਰ ਰਹਿ ਗੁਰ ਸ਼ਬਦੀ ਅਸਥਿਰ ਘਰ ਬਹਿ ਮੇਰੇ ਮਨ ਕਾਹੇ ਰੋਸ ਖਰੀਜੈ ਲਾਹਾ ਕਲਯੁਗ ਰਾਮ ਨਾਮ ਹੈ ਗੁਰਮਤਿ ਅਨਦਿਨ ਹਿਰਦੈ ਰਵੀਜੈ ਰਹਾਉ
ਬਾਬੀਹਾ ਖਿਨ ਖਿਨ ਬਿਲਾਏ ਬਿਨ ਫਿਰ ਦੇਖੇ ਨੀਂਦ ਨਾ ਪਾਏ ਇਹੋ ਵੇ ਛੋੜਾ ਸਹਿਹਾ ਨਾ ਜਾਏ ਸਤਿਗੁਰ ਮਿਲੈ ਤਾਂ ਮਿਲੈ ਸੁਭਾਏ ਨਾਮਹੀਣ ਬਿਨ ਸਹਿ ਦੁਖ ਪਾਏ ਤ੍ਰਿਸ਼ਨਾ ਜਲਿਆ ਭੂਖ ਨਾ ਜਾਏ ਬਿਨ ਭਾਗਾ ਨਾਮ ਨਾ ਪਾਇਆ ਜਾਏ ਬਹੁ ਵਿਥਾਕਾ ਕਰਮ ਕੁਮਾਇ ਤ੍ਰੈ ਗੁਣ ਬਾਣੀ ਬੇਦ ਵਿਚਾਰ ਵਿਖਿਆ ਮੈਲ ਵਿਖਿਆ ਵਾਪਾਰ ਮਰ ਜਨਮ ਹੈ ਫਿਰ ਹੋਏ ਖੁਆਰ ਗੁਰਮੁਖ ਤੁਰਿਆ ਗੁਣ ਉਰਤਾਰ ਗੁਰਮਾਨੈ ਮਾਨੈ ਸਭ ਕੋਏ ਗੁਰਬਚਨੀ ਮਨ ਸੀਤਲ ਹੋਏ ਚਹੁ ਜੁਗ ਸੋਭਾ ਨਿਰਮਲ ਜਨ ਸੋਏ ਨਾਨਕ ਗੁਰਮੁਖ ਵਿਰਲਾ ਕੋਏ ਰਾਗ ਮਲਾਰ ਮਹੱਲਾ ਚੌਥਾ ਘਰ ਪਹਿਲਾ ਚੌਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਆਨ ਦਿਨ ਹਰ ਹਰ ਧਿਆਇਓ ਹਿਰਦੈ ਮਤ ਗੁਰਮਤਿ ਦੁਖ ਵਿਸਾਰੀ ਸਭ ਆਸਾ ਮਨਸਾ ਬੰਧਨ ਟੂਟੇ ਹਰ ਹਰ ਪ੍ਰਭ ਕਿਰਪਾ ਤਾਰੀ ਨੈਣੀ ਹਰ ਹਰ ਲਾਗੀ ਤਾਰੀ ਸਤਿਗੁਰ ਦੇਖ ਮੇਰਾ ਮਨ ਵਿਕਸਿਓ ਜਨ ਹਰ ਭੇਟਿਓ ਬਨਵਾਰੀ ਰਾਵ ਜਿਨ ਐਸਾ ਨਾਮ ਵਿਸਾਰਿਆ ਮੇਰਾ ਹਰਿ ਹਰਿ ਤਿਸ ਕੈ ਕੁਲ ਲਾਗੀ ਗਾਰੀ ਹਰ ਤਿਸ ਕੈ ਕੁਲ ਪ੍ਰਸੂਤ ਨਾ ਕਰੀਓ ਤਿਸ ਵਿਧਵਾ ਕਰ ਮਹਤਾਰੀ ਹਰਿ ਹਰ ਆਣ ਮਿਲਾਵਹੁ ਗੁਰ ਸਾਧੂ ਜਿਸ ਐਨ ਸਾਰ ਉਰ ਧਾਰੀ ਗੁਰ ਡੀਠੈ ਗੁਰ ਕਾ ਸਿੱਖ ਬਿਕਸੈ ਜਿਉ ਵਾਰਿਕ ਦੇਖ ਮਹਤਾਰੀ ਤਨ ਫਿਰ ਕਾ ਇਕ ਹੀ ਸੰਗਵਾਸਾ ਵਿਚ ਹਉ ਮੈਂ ਪੀਤ ਕਰਾਰੀ ਗੁਰਪੂਰੈ ਹਉ ਮੈਂ ਪੀਤ ਤੋਰੀ ਜਨ ਨਾਨਕ ਮਿਲੇ ਬਨਵਾਰੀ ਮਲਾਰ ਮਹੱਲਾ ਚੌਥਾ ਗੰਗਾ ਜਮਨਾ ਗੋਦਾਵਰੀ ਸਰਸਤੀ ਤੇ ਕਰਹਿ ਉਦਮ ਧੂਰ ਸਾਧੂ ਕੀ ਤਾਈ ਕਿਲਵਿਖ ਮਹਿਲ ਭਰੇ ਪਰੇ ਹਮਰੈ ਵਿਚ ਹਮਰੀ ਮਹਿਲ ਸਾਧੂ ਕੀ ਧੂਰ ਗਵਾਈ ਤੀਰਥ ਅਠਸਰ ਵਜਣ ਆਈ ਸਤ ਸੰਗਤ ਕੀ ਧੂਰ ਭਰੀ ਉਡ ਨੇਤਰੀ ਸਭ ਦੁਰਮਤ ਮਹਿਲ ਗਵਾਈ ਰਹਾ ਜਾਹਰ ਨਵੀਤ ਪੈ ਭਾਗੀਰਥ ਆਣੀ ਕੇਦਾਰ ਥਾ ਪਿਓ ਮਹਸਾਈ ਕਾਂਸੀ ਕ੍ਰਿਸ਼ਨ ਚਰਾਵਤ ਗਾਊ ਮਿਲ ਹਰ ਜਨ ਸੋਭਾ ਪਾਈ ਜਿਤਨੇ ਤੀਰਥ ਦੇਵੀ ਥਾਪੇ ਸਭ ਤਿਤਨੇ ਲੋਚੈ ਧੂਰ ਸਾਧੂ ਕੀ ਤਾਈ ਹਰ ਕਾ ਸੰਤ ਮਿਲਾਇ ਗੁਰ ਸਾਧੂ ਲੈ ਤਿਸ ਕੀ ਧੂਰ ਮੁਖ ਲਾਈ ਜਿਤਨੀ ਸ੍ਰਿਸ਼ਟ ਤੁਮਰੀ ਮੇਰੇ ਸੁਆਮੀ ਸਭ ਤਿਤਨੀ ਲੋਚੈ ਧੂਰ ਸਾਧੂ ਕੀ ਤਾਈ ਨਾਨਕ ਲਲਾਟ ਹੋਇ ਜਿਸ ਲਿਖਿਆ ਤਿਸ ਸਾਧੂ ਧੂਰ ਦੇ ਹਰ ਪਾਰ ਲੰਘਾਈ ਮਲਾਰ ਮਹੱਲਾ ਚੌਥਾ ਤਿਸ ਜਨ ਕਉ ਹਰ ਮੀਠ ਲਗਾਨਾ ਜਿਸ ਹਰ ਹਰ ਕਿਰਪਾ ਕਰੈ ਤਿਸ ਕੀ ਭੂਖ ਦੁਖ ਸਭ ਉਤਰੈ ਜੋ ਹਰ ਗੁਣ ਹਰ ਉਚਰੈ ਜਪ ਮਨ ਹਰਿ ਹਰਿ ਹਰ ਨਿਸਤਰੈ ਗੁਰ ਕੇ ਬਚਨ ਕਰਨ ਸੁਨ ਤਿਆਵੈ ਭਵ ਸਾਗਰ ਭਾਰ ਭਰੈ ਰਹਾਉ ਤਿਸ ਜਨ ਕੇ ਹਮਹਾਟ ਬਿਹਾਜੇ ਜਿਸ ਹਰਿ ਹਰਿ ਕਿਰਪਾ ਕਰੈ ਹਰ ਜਨ ਕਉ ਮਿਲਿਆ ਸੁਖ ਪਾਈਐ ਸਭ ਦੁਰਮਤ ਮੈ ਖਰੈ ਹਰ ਜਨ ਕਉ ਹਰਿ ਭੂਖ ਲਗਾਨੀ ਜਨ ਤ੍ਰਿਪਤੈ ਜਾ ਹਰਿ ਗੁਣ ਵਿਚਰੈ ਹਰ ਕਾ ਜਨ ਹਰ ਜਲ ਕਾ ਮੀਨਾ ਹਰ ਬਿਸਰਤ ਫੂਟ ਮਰੈ ਜਿਨ ਇਹ ਪ੍ਰੀਤ ਲਾਈ ਸੋ ਜਾਣੈ ਕਹਿ ਜਾਣੈ ਜਿਸ ਮਨ ਧਰੈ ਜਨ ਨਾਨਕ ਹਰਿ ਦੇਖ ਸੁਖ ਪਾਵੈ ਸਭ ਤਨ ਕੀ ਭੂਖ ਟਰੈ ਮਲਾਰ ਮਹੱਲਾ ਚੌਥਾ ਜਿਤਨੇ ਜੀ ਜੰਤ ਪ੍ਰਭ ਕੀਨੇ ਤਿਤਨੇ ਸਿਰਕਾਰ ਲਿਖਾਵੈ ਹਰ ਜਨ ਕਉ ਹਰ ਦੀਨ ਵਡਾਈ ਹਰ ਜਨ ਹਰ ਕਰ ਲਾਵੈ ਸਤਿਗੁਰ ਹਰਿ ਹਰਿ ਨਾਮ ਦ੍ਰਿੜਾਵੈ ਹਰ ਬੋਲਹੁ ਗੁਰ ਕੇ ਸਿੱਖ ਮੇਰੇ ਭਾਈ ਹਰ ਭੌਜਲ ਜਗਤ ਤਰਾਵੈ ਰਹਾਉ ਜੋ ਗੁਰ ਕਉ ਜਨ ਪੂਜੇ ਸੇਵੇ ਸੋ ਜਨ ਮੇਰੇ ਹਰ ਪ੍ਰਭ ਭਾਵੈ ਹਰ ਕੀ ਸੇਵਾ ਸਤਿਗੁਰ ਪੂਜੋ ਕਰ ਕਿਰਪਾ ਆਪ ਤਰਾਵੈ ਭਰਮ ਭੂਲੇ ਅਗਿਆਨੀ ਅੰਧਲੇ ਭਰਮ ਭਰਮ ਭੂਲ ਤੋਰਾਵੈ ਨਿਰਦਿਓ ਪੂਜੈ ਮੜਾ ਸਰੇਵੈ ਸਭ ਬਿਰਥੀ ਘਾਲ ਗਵਾਵੈ ਬ੍ਰਹਮ ਬਿੰਦੇ ਸੋ ਸਤਿਗੁਰ ਕਹੀਐ ਹਰਿ ਹਰਿ ਕਥਾ ਸੁਣਾਵੈ ਤਿਸ ਗੁਰ ਕਉ ਛਾਦਨ ਭੋਜਨ ਪਾਠ ਪਟੰਬਰ ਬਹੁ ਵਿਧ ਸਤ ਕਰ ਮੁਖ ਸੰਚਹੁ ਤਿਸ ਪੁੰਨ ਕੀ ਫਿਰ ਤੋਠ ਨ ਆਵੈ ਸਤਿਗੁਰ ਦਿਉ ਪ੍ਰਤੱਖ ਹਰਿ ਮੂਰਤ ਜੋ ਅੰਮ੍ਰਿਤ ਬਚਨ ਸੁਣਾਵੈ ਨਾਨਕ ਭਾਗ ਭਲੇ ਤਿਸ ਜਨ ਕੇ ਜੋ ਹਰ ਚਰਨੀ ਚਿਤ ਲਾਵੈ ਮਲਾਰ ਮਹੱਲਾ ਚੌਥਾ ਜਿਨ ਕੈ ਹੀਰੈ ਬਸਿਓ ਮੇਰਾ ਸਤਿਗੁਰ ਤੇ ਸੰਤ ਭਲੇ ਪਲ ਭਾਂਤੇ ਤਿਨ ਦੇਖੇ ਮੇਰਾ ਮਨ ਵਿਕਸਿਆ ਹਉ ਤਿਨ ਕੈ ਸਾਧ ਬਲ ਜਾਂਤ ਗਿਆਨੀ ਹਰ ਬੋਲੋ ਦਿਨ ਰਾਤ ਤਿਨ ਕੀ ਤ੍ਰਿਸ਼ਨਾ ਭੂਖ ਸਭ ਉਤਰੀ ਜੋ ਗੁਰਮਤਿ ਰਾਮ ਰਸ ਖਾਂਤ ਰਹਾਉ ਹਰ ਕੇ ਦਾਸ ਸਾਧ ਸਖਾ ਜਨ ਜਿਨ ਮਿਲਿਆ ਲਹਿ ਜਾਏ ਭਰਾਂਤ ਜਿਉ ਜਲ ਦੁੱਧ ਭਿੰਨ ਭਿੰਨ ਕਾਢੈ ਚੁਣ ਹੰਸਲਾ ਤਿਉ ਦੇਹੀ ਤੇ ਚੁਣ ਕਾਢੈ ਸਾਧੂ ਹਉ ਮੈਂ ਤਾਤ ਜਿਨ ਕੈ ਪ੍ਰੀਤ ਨਾਈ ਹਰਿ ਹਿਰਦੈ ਤੇ ਕਪਟੀ ਨਰ ਨਿਤ ਕਵਟ ਕਮਾਂਤ ਤਿਨ ਕਉ ਕਿਆ ਕੋਈ ਦੇਖ ਵਾਲੈ ਓਏ ਆਪ ਬੀਜ ਆਪੇ ਹੀ ਖਾਂਤ ਹਰ ਕਾ ਚਿਹਨ ਸੋਈ ਹਰ ਜਨ ਕਾ ਹਰ ਆਪੇ ਜਨਮ ਹੈ ਆਪ ਰਖਾਂਤ ਤਨ ਧਨ ਗੁਰੂ ਨਾਨਕ ਸਮਦਰਸੀ ਜਿਨ ਨਿੰਦਾ ਉਸਤਤ ਤਰੀ ਤਰਾਂ ਤੇ ਮਲਾਰ ਮਹੱਲਾ ਚੌਥਾ
ਅਗਮ ਅਗੋਚਰ ਨਾਮ ਹਰਿ ਉਤਮ ਹਰਿ ਕਿਰਪਾ ਤੇ ਜਪ ਲਿਆ ਸਤ ਸੰਗਤ ਸਾਧ ਭਾਈ ਵਡਪਾਗੀ ਸੰਗ ਸਾਧੂ ਪਾਰ ਪਿਆ ਮੇਰੇ ਮਨ ਅਨੰਦਨ ਅਨੰਦ ਭਇਆ ਗੁਰ ਪ੍ਰਸਾਦ ਨਾਮ ਹਰ ਜਪਿਆ ਮੇਰੇ ਮਨ ਕਾ ਭ੍ਰਮ ਪਉ ਗਿਆ ਰਹਾਉ ਜਿਨ ਹਰਿ ਗਾਇਆ ਜਿਨ ਹਰਿ ਜਪਿਆ ਤਿਨ ਸੰਗਤ ਹਰਿ ਮੇ ਲਹੁ ਕਰਮਿਆ ਤਿਨ ਕਾ ਦਰਸ ਦੇਖ ਸੁਖ ਪਾਇਆ ਦੁਖਾਂ ਮੈਂ ਰੋਗ ਗਿਆ ਜੋ ਅਨੰਦਨ ਹਿਰਦੈ ਨਾਮ ਤਿਆਵ ਹੈ ਸਭ ਜਨ ਤਿਨਾ ਕਾ ਸਫਲ ਪਇਆ ਕੋਈ ਆਪ ਤਰੇ ਸ੍ਰਿਸ਼ਟ ਸਭ ਤਾਰੀ ਸਭ ਕੁਲ ਵੀ ਪਾਰ ਪਇਆ ਤੁਧ ਆਪੇ ਆਪ ਉਪਾਇਆ ਸਭ ਜਗ ਤੁਧ ਆਪੇ ਵਸ ਕਰ ਲਿਆ ਜਨ ਨਾਨਕ ਕਹੋ ਪ੍ਰਭ ਕਿਰਪਾ ਧਾਰੀ ਬਿਖ ਡੁਬਦਾ ਕਾਢ ਲਿਆ ਮਲਾਰ ਮਹੱਲਾ ਚੌਥਾ ਗੁਰ ਪ੍ਰਸਾਦੀ ਅੰਮ੍ਰਿਤ ਨਹੀਂ ਪੀਆ ਤ੍ਰਿਸ਼ਨਾ ਭੂਖ ਨਾ ਜਾਈ ਮਨੁਖ ਮੂੜ ਜਲਦ ਅਹੰਕਾਰੀ ਹਉ ਮੈਂ ਵਿੱਚ ਦੁੱਖ ਪਾਈ ਆਵਤ ਜਾਤ ਬਿਰਥਾ ਜਨਮ ਗਵਾਇਆ ਦੁਖ ਲਾਗੈ ਪਛਤਾਈ ਜਿਸ ਤੇ ਉਪਜੇ ਤਿਸੈ ਨਾ ਚੇਤੈ ਤ੍ਰਿਗ ਜੀਵਨ ਤ੍ਰਿਗ ਖਾਈ ਪ੍ਰਾਣੀ ਗੁਰਮੁਖ ਨਾਮ ਧਿਆਈ ਹਰਿ ਹਰਿ ਕਿਰਪਾ ਕਰੇ ਗੁਰਮੇਲੇ ਹਰਿ ਹਰਿ ਨਾਮ ਸਮਾਈ ਰਹਾਉ ਮਨਮੁਖ ਜਨਮ ਭਇਆ ਹੈ ਬਿਰਥਾ ਆਵਤ ਜਾਤ ਲਜਾਈ ਕਾਮ ਕ੍ਰੋਧ ਡੂਬੇ ਅਭਿਮਾਨੀ ਹਉ ਮੈਂ ਵਿੱਚ ਜਲ ਜਾਈ ਤਿਨ ਸਿੱਧ ਨਾ ਬੁੱਧ ਭਈ ਮਤ ਮਧਮ ਲੋਭ ਲਹਰ ਦੁਖ ਪਾਈ ਗੁਰ ਬਿਹੂਨ ਮਹਾ ਦੁਖ ਪਾਇਆ ਜਮ ਭਗਰੇ ਬਿਲ ਲਾਈ ਹਰਿ ਕਾ ਨਾਮ ਗੋਚਰ ਪਾਇਆ ਗੁਰਮੁਖ ਸਾਹਿ ਸੁਭਾਈ ਨਾਮ ਨਿਧਾਨ ਵਸਿਆ ਕਟ ਅੰਤਰ ਰਸਨਾ ਹਰਿ ਗੁਣ ਗਾਈ ਸਦਾ ਆਨੰਦ ਰਹੇ ਦਿਨ ਰਾਤੀ ਏਕ ਸ਼ਬਦ ਲਿਵ ਲਾਈ ਨਾਮ ਪਦਾਰਥ ਸਾਹਜੇ ਪਾਇਆ ਇਹ ਸਤਿਗੁਰ ਕੀ ਵਡਿਆਈ ਸਤਿਗੁਰ ਤੇ ਹਰਿ ਹਰਿ ਮਨ ਵਸਿਆ ਸਤਿਗੁਰ ਕਉ ਸਤ ਵਰ ਜਾਈ ਮਨ ਤਨ ਹਰਿ ਰਖੋ ਸਵਿਆ ਗਏ ਗੁਰ ਚਰਨੀ ਚਿਤ ਲਾਈ ਆਪਣੀ ਕਿਰਪਾ ਕਰੋ ਗੁਰ ਪੂਰੇ ਆਪੇ ਲੈ ਹੋ ਮਿਲਾਈ ਹਮ ਲੋਹੋ ਗੁਰ ਨਾਭ ਹੋਏ ਥਾ ਨਾਨਕ ਪਾਰ ਲੰਘਾਈ ਮਲਾਰ ਮਹੱਲਾ ਚੌਥਾ ਪੜਤਾਲ ਘਰ ਤੀਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਹਰਿ ਜਨ ਬੋਲਤ ਸ੍ਰੀ ਰਾਮ ਨਾਮਾ ਮਿਲ ਸਾਧ ਸੰਗਤ ਹਰਿ ਤੋਰ ਰਹਾਉ ਹਰਿ ਤਨ ਬਨ ਜਹੋ ਹਰਿ ਤਨ ਸੰਚਹੋ ਜਿਸ ਲਾਗਤ ਹੈ ਨਹੀਂ ਚੋਰ ਚਾਤ੍ਰਿਕ ਮੋਰ ਬੋਲਤ ਦਿਨ ਰਾਤੀ ਸੁਨ ਕਨ ਹਰਿ ਕੀ ਘੋਰ ਜੋ ਬੋਲਤ ਹੈ ਮ੍ਰਿਗ ਮੀਨ ਪੰਖੇਰੂ ਸੋ ਬਿਨ ਹਰਿ ਜਾਪਤ ਹੈ ਨਹੀਂ ਹੋਰ ਨਾਨਕ ਜਨ ਹਰਿ ਕੀ ਰਜ ਗਾਈ ਛੂਟ ਗਇਓ ਜਮ ਕਾ ਸਭ ਸੋਰ ਮਲਾਰ ਮਹੱਲਾ ਚੌਥਾ ਰਾਮ ਰਾਮ ਬੋਲ ਬੋਲ ਖੋਜ ਤੇ ਬੜ ਭਾਗੀ ਹਰਿ ਕਾ ਪੰਥ ਕੋ ਬਤਾਵੈ ਹਉ ਤਾ ਕੈ ਪਾਏ ਲਾਗੀ ਰਹਾਉ ਹਰਿ ਹਮਾਰੋ ਮੀਤ ਸਿਖਾਈ ਹਮ ਹਰਿ ਸਿਉ ਪ੍ਰੀਤ ਲਾਗੀ ਹਰਿ ਹਮ ਗਾਵੈ ਹਰਿ ਹਮ ਬੋਲੈ ਔਰ ਦੁਤੀਆ ਪ੍ਰੀਤ ਹਮ ਤਿਆਗੀ ਮਨ ਮੋਹਨ ਮੋਰੋ ਪ੍ਰੀਤਮ ਰਾਮ ਹਰਿ ਪਰਮਾਨੰਦ ਬੈਰਾਗੀ ਹਰਿ ਦੇਖੇ ਜੀਵਤ ਹੈ ਨਾਨਕ ਇੱਕ ਨਿਮਖ ਪਲੋ ਮੁਖ ਲਾਗੀ ਰਾਗ ਮਲਾਰ ਮਹੱਲਾ ਪੰਜਵਾ ਚੌਪਦੇ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਕਿਆ ਤੂੰ ਸੋਚੈ ਕਿਆ ਤੂੰ ਚਿਤਵੈ ਕਿਆ ਤੂੰ ਕਰਹਿ ਉਪਾਏ ਤਾ ਕਉ ਕਹੋ ਪ੍ਰਵਾ ਕਾਹੂ ਕੀ ਜਿਹੇ ਗੋਪਾਲ ਸਹਾਏ ਬਰਸੈ ਮੇਘ ਸਕੀ ਘਰ ਪਾਹੁਣ ਆਏ ਮੋਹੇ ਦੀਨ ਕਿਰਪਾ ਨਿਧਿ ਠਾਕੁਰ ਨਵ ਨਿਧ ਨਾਮ ਸਮਾਏ ਰਹਾਉ ਅਨਕ ਪ੍ਰਕਾਰ ਭੋਜਨ ਬਹੁ ਕੀਏ ਬਹੁ ਬਿੰਜਨ ਮਿਸਟਾਏ ਕਰੀ ਪਾਕਸਾਲ ਸੋਚ ਪਵਿੱਤਰਾ ਹੁਣ ਲਾਭੋ ਭੋਗ ਹਰਿ ਰਾਏ ਦੁਸ਼ਟ ਬਿਦਾਰੇ ਸਾਜਣ ਰਹਾਸੇ ਇਹ ਮੰਦਿਰ ਘਰ ਅਪਣਾਏ ਜੋ ਗ੍ਰਹਿ ਲਾਲ ਰੰਗੀ ਓ ਆਇਆ ਤਉ ਮੈਂ ਸਭ ਸੁਖ ਪਾਏ ਸੰਤ ਸਭਾ ਓਟ ਗੁਰਪੂਰੇ ਧੁਰ ਮਸਤਕ ਲੇਖ ਲਿਖਾਏ ਜਨ ਨਾਨਕ ਕੰਤ ਰੰਗੀਲਾ ਪਾਇਆ ਫਿਰ ਦੁਖ ਨਾ ਲਾਗੈ ਆਏ ਮਲਾਰ ਮਹੱਲਾ ਪੰਜਵਾ ਖੀਰ ਅਧਾਰ ਬਾਰਕ ਜਬ ਹੋਤਾ ਬਿਨ ਖੀਰੈ ਰਹਿਣ ਨਾ ਜਾਈ ਸਾਰ ਸੰਭਾਲ ਮਾਤਾ ਮੁਖ ਨੀਰੈ ਤਬ ਉਹ ਤ੍ਰਿਪਤਿ ਅਘਾਈ ਹਮ ਬਾਰਕ ਪਿਤਾ ਪ੍ਰਭਦਾਤਾ ਭੂਲ ਹੈ ਬਾਰਕ ਅਨਕ ਲਖ ਬਰੀਆ ਅਨਠੌਰ ਨਾਹੀ ਜਹ ਜਾਤਾ ਰਹਾ ਚੰਚਲ ਮਤ ਬਾਰਕ ਬਪਰੇ ਕੀ ਸਰਬ ਅਗਨ ਕਰ ਮੇਲੈ ਮਾਤਾ ਪਿਤਾ ਕੰਠ ਲਾਏ ਰਾਖੈ ਅਨੰਦ ਸਹਜ ਤਵ ਖੇਲੈ ਜਿਸ ਕਾ ਪਿਤਾ ਤੂੰ ਹੈ ਮੇਰੇ ਸਵਾਮੀ ਤਿਸ ਬਾਰਕ ਭੂਖ ਕੈਸੀ ਨਾਮ ਨਿਧ ਨਾਮ ਨਿਧਾਨ ਗ੍ਰਹਿ ਤੇਰਾ ਮਨ ਬਾਂਛੈ ਸੋ ਲੈਸੀ ਪਿਤਾ ਕਿਰਪਾਲ ਆਗਿਆ ਇਹ ਦੀਨੀ ਬਾਰਕ ਮੁਖ ਮੰਗੈ ਸੋ ਦੇਨਾ ਨਾਨਕ ਬਾਰਕ ਦਰਸ ਪ੍ਰਭ ਚਾਹੈ ਮੋਹੇ ਹਿਰਦੈ ਬਸੈ ਨਿਧ ਚਰਨਾ ਮਲਾਰ ਮਹੱਲਾ ਪੰਜਵਾ ਸਗਲ ਵਿਧੀ ਜੁਰ ਆਹਰ ਕਰਿਆ ਤਜਿਓ ਸਗਲਨ ਦੇ ਸਾ ਕਾਰਜ ਸਗਲ ਰੰਭਿਓ ਘਰ ਕਾ ਠਾਕੁਰ ਕਾ ਭਾਰੋ ਸਾ ਸੁਨਿਐ ਬਾਜੈ ਬਾਜ ਸੁਹਾਵੀ ਹੋਰ ਭਇਆ ਮੈਂ ਪ੍ਰਿਯ ਮੁਖ ਪੇਖੇ ਗ੍ਰਹਿ ਮੰਗਲ ਸੁਹ ਲਾਵੀ ਰਹਾਉ ਮਨੁਆ ਲਾਇ ਸੁਆਰੇ ਥਾਨਾ ਪੁੱਛੋ ਸੰਤਾ ਜਾਏ ਖੋਜਤ ਖੋਜਤ ਮੈਂ ਪਾਹੁਣ ਮਿਲਿਓ ਭਗਤ ਕਰੋ ਨਿਭ ਪਾਏ
ਜਾ ਪ੍ਰਿਆ ਆਏ ਬਸੇ ਗ੍ਰਹਿ ਆਸਨ ਤਾਬ ਹਮ ਮੰਗਲ ਗਾਇਆ ਮੀ ਸਾਜਨ ਮੇਰੇ ਭੈ ਸੁਹੇਲੇ ਪ੍ਰਭ ਪੂਰਾ ਗੁਰੂ ਮਿਲਾਇਆ ਸਖੀ ਸਹੇਲੀ ਭੈ ਆਨੰਦਾ ਗੁਰ ਕਾਰਜ ਹਮਰੇ ਪੂਰੇ ਕਹੋ ਨਾਨਕ ਵਰ ਮਿਲਿਆ ਸੁਖ ਦਾਤਾ ਛੋੜ ਨਾ ਜਾਈ ਦੂਰੇ ਮਲਾਰ ਮਹੱਲਾ ਪੰਜਵਾ ਰਾਜ ਤੇ ਕੀਟ ਕੀਟ ਤੇ ਸੁਰਪਤ ਕਰ ਦੋਖ ਜਠਰ ਕਉ ਭਰਤੇ ਕਿਰਪਾ ਨਿਧ ਛੋੜ ਆਨ ਕਉ ਪੂਜੈ ਆਤਮ ਘਾਤੀ ਹਰਤੇ ਹਰ ਵਿਸਰਤ ਤੇ ਦੁਖ ਦੁਖ ਮਰਤੇ ਅਨਕ ਬਾਰ ਭ੍ਰਮ ਹੈ ਬਹੁ ਜੋਨੀ ਟੇਕ ਨਾ ਕਾਹੂ ਧਰਤੇ ਰਹਾਉ ਤਿਆਗ ਸੁਆਮੀ ਆਨ ਕਉ ਚਿਤਵਤ ਮੂੜ ਮੁਗਤ ਖਲ ਖਰਤੇ ਕਾਗਰ ਨਾਵ ਲੰਘੈ ਕਦ ਸਾਗਰ ਬ੍ਰਿਥਾ ਕਥਤ ਹਮ ਤਰਤੇ ਸੇਵ ਬਿਰੰਚਾ ਸੁਰ ਸੁਰ ਜੇਤੇ ਕਾਲ ਅਗਨ ਮੈ ਜਰਤੇ ਨਾਨਕ ਸਰਨ ਚਰਨ ਕਮਲਨ ਕੀ ਤੁਮ ਨਾ ਡਾਰਹੁ ਪ੍ਰਭ ਕਰਤੇ ਰਾਗ ਮਲਾਰ ਮਹੱਲਾ ਪੰਜਵਾ ਦੋ ਪਦੇ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਪ੍ਰਭ ਮੇਰੇ ਓਏ ਬੈਰਾਗੀ ਤਿਆਗੀ ਹਉ ਇੱਕ ਖਿਨ ਤਿਸ ਬਿਨ ਰਹਿ ਨਾ ਸਕਉ ਪ੍ਰੀਤ ਹਮਵਾਰੀ ਲਾਗੀ ਰਾਮ ਹੁਣ ਕੈ ਸੰਗ ਮੋਹੇ ਪ੍ਰਭ ਚਿਤਾਵੈ ਸੰਤ ਪ੍ਰਸਾਦ ਮੋਹੇ ਜਾਗੀ ਸੁਨ ਉਪਦੇਸ ਭੈ ਮਨ ਨਿਰਮਲ ਗੁਣ ਗਾਏ ਰੰਗ ਰਾਂਗੀ ਇਹੋ ਮਨ ਦੇ ਕੀਏ ਸੰਤ ਮੀਤਾ ਕਿਰਪਾਲ ਭੈ ਬਡ ਭਾਗੀ ਮਹਾ ਸੁਖ ਪਾਇਆ ਵਰਨ ਨ ਸਕਉ ਰੇਨ ਨਾਨਕ ਜਨ ਪਾਗੀ ਮਰਾਰ ਮਹੱਲਾ ਪੰਜਵਾ ਮਾਈ ਮੋਹਿ ਪ੍ਰੀਤਮ ਦੇ ਹੋ ਮਿਲਾਈ ਸਗਲ ਸਹੇਲੀ ਸੁਖ ਭਰ ਸੂਤੀ ਜੇ ਘਰ ਲਾਲ ਵਸਾਈ ਰਹਾਉ ਮੋਹਿ ਅਵਗੁਣ ਪ੍ਰਭ ਸਦਾ ਦਇਆਲਾ ਮੋਹਿ ਨਿਰਗੁਣ ਕਿਆ ਚਤੁਰਾਈ ਕਰੋ ਬਰਾਬਰ ਜੋ ਪ੍ਰਿਆ ਸੰਗ ਰਾਤੀ ਇਹ ਹਉਮੈ ਕੀ ਢੀ ਠਾਈ ਪਈ ਨਿਮਾਣੀ ਸਰਨ ਇਕ ਤਾਕੀ ਗੁਰ ਸਤਿਗੁਰ ਪੁਰਖ ਸੁਖਦਾਈ ਏਕ ਨਿਮਖ ਮਹਿ ਮੇਰਾ ਸਭ ਦੁਖ ਕਾਟਿਆ ਨਾਨਕ ਸੁਖ ਰਹਿਣ ਬਿਹਾਈ ਮਲਾਰ ਮਹੱਲਾ ਪੰਜਵਾ ਬਰਸ ਮੇਘ ਜੀ ਤਿਲ ਬਿਲਮ ਨਾ ਲਾਓ ਬਰਸ ਪਿਆਰੇ ਮਨੈ ਸੁਧਾਰੇ ਹੋਏ ਅਨੰਦ ਸਦਾ ਮਨ ਚਾਉ ਰਹਾਉ ਹਮ ਤੇਰੀ ਧਰ ਸੁਆਮੀਆਂ ਮੇਰੇ ਤੂੰ ਕਿਉ ਮਨੋ ਵਿਸਾਰੇ ਇਸਤਰੀ ਰੂਪ ਚੇਰੀ ਕੀ ਨਿਆਈ ਸੋਭ ਨਹੀਂ ਬਿਨ ਭਰਤਾਰੇ ਬਿਨੋ ਸੁਨਿਓ ਜਬ ਠਾਕੁਰ ਮੇਰਾ ਮੇਗ ਆਇਓ ਕਿਰਪਾ ਧਾਰੇ ਕਹੋ ਨਾਨਕ ਮੇਰੋ ਬਣਿਓ ਸੁਹਾਗੋ ਪਤ ਸੋਭਾ ਭਲੇ ਆਚਾਰੇ ਮਲਾਰ ਮਹੱਲਾ ਪੰਜਵਾ ਪ੍ਰੀਤਮ ਸਾਚਾ ਨਾਮ ਧਿਆਏ ਦੁਖ ਦਰਦ ਬਿਨ ਸਹਿ ਭਵ ਸਾਗਰ ਗੁਰ ਕੀ ਮੂਰਤ ਹਿਰਦੈ ਵਸਾਏ ਰਹਾਉ ਦੁਸ਼ਮਨ ਹਤੇ ਦੋਖੀ ਸਭ ਵਿਆਪੇ ਹਰ ਸਰਨ ਆਈ ਆਇਆ ਰਾਖਨ ਹਾਰੈ ਹਾਥ ਦੇ ਰਾਖਿਓ ਨਾਮ ਪਦਾਰਥ ਉਪਾਇਆ ਕਰ ਕਿਰਪਾ ਕਿਰ ਸਭ ਕਾਟੇ ਨਾਮ ਨਿਰਮਲ ਮਨ ਦੀਆ ਗੁਣ ਨਿਧਾਨ ਨਾਨਕ ਮਨ ਵਸਿਆ ਬਾਹੁੜ ਦੁਖ ਨ ਥੀਆ ਮਲਾਰ ਮਹੱਲਾ ਪੰਜਵਾ ਪ੍ਰਭ ਮੇਰੇ ਪ੍ਰੀਤਮ ਪ੍ਰਾਣ ਪਿਆਰੇ ਪ੍ਰੇਮ ਭਗਤ ਆਪਣੋ ਨਾਮ ਦੀ ਜੈ ਦਇਆਲ ਅਨੁਗ੍ਰਹ ਧਾਰੇ ਰਹਾਉ ਸਿਮਰੋ ਚਰਨ ਤੁਹਾਰੇ ਪ੍ਰੀਤਮ ਹਿਰਦੈ ਤੁਹਾਰੀ ਆਸਾ ਸੰਤ ਜਨਾ ਪਹਿ ਕਰੋ ਬੇਨਤੀ ਮਨ ਦਰਸ਼ਨ ਕੀ ਪਿਆਸਾ ਬਿਛਰਤ ਮਰਨ ਜੀਵਨ ਹਰ ਮਿਲਤੇ ਜਨ ਕਉ ਦਰਸ਼ਨ ਦੀ ਜੈ ਨਾਮ ਆਧਾਰ ਜੀਵਨ ਤਨ ਨਾਨਕ ਪ੍ਰਭ ਮੇਰੇ ਕਿਰਪਾ ਕੀ ਜੈ ਮਲਾਰ ਮਹੱਲਾ ਪੰਜਵਾ ਅਵ ਆਪਣੇ ਪ੍ਰੀਤਮ ਸਿਓ ਬਣ ਆਈ ਰਾਜਾ ਰਾਮ ਰਮਤ ਸੁਖ ਪਾਇਓ ਬਰਸ ਮੇਘ ਸੁਖਦਾਈ ਰਹਾਓ ਇੱਕ ਪਲ ਬਿਸਰਤ ਨਹੀਂ ਸੁਖ ਸਾਗਰ ਨਾਮ ਨਵੈ ਨਿਧ ਪਾਈ ਉਦਾਉਤ ਭਇਓ ਪੂਰਨ ਭਾਵੀ ਕੋ ਭੇਟੇ ਸੰਸਹਾਈ ਸੁਖ ਉਪਜੇ ਦੁਖ ਸਗਲ ਬਿਨਾਸੇ ਪਾਰ ਬ੍ਰਹਮ ਲਿਵਲਾਈ ਤਰਿਓ ਸੰਸਾਰ ਕਠਿਨ ਭੈ ਸਾਗਰ ਹਰਿ ਨਾਨਕ ਚਰਨ ਧਿਆਈ ਮਲਾਰ ਮਹੱਲਾ ਪੰਜਵਾ ਕਨ ਹਰ ਬਰਸ ਸਗਲ ਜਗ ਛਾਇਆ ਭੈ ਕਿਰਪਾਲ ਪ੍ਰੀਤਮ ਪ੍ਰਭ ਮੇਰੇ ਅਨੰਦ ਮੰਗਲ ਸੁਖ ਪਾਇਆ ਰਹਾਉ ਮਿਟੇ ਕਲੇਸ਼ ਤ੍ਰਿਸ਼ਨ ਸਭ ਬੂਝੀ ਪਾਰ ਬ੍ਰਹਮ ਮਨ ਧਿਆਇਆ ਸਾਧ ਸੰਗ ਜਨਮ ਮਰਨ ਨਿਵਾਰੇ ਬਹੁਰ ਨ ਕਦਹੂ ਧਾਇਆ ਮਨ ਤਨ ਨਾਮ ਨਿਰੰਜਨ ਰਾਤਾ ਚਰਨ ਕਮਲ ਲਿਵਲਾਇਆ ਅੰਗੀਕਾਰ ਕੀਓ ਪ੍ਰਭ ਆਪਣੈ ਨਾਨਕ ਦਾਸ ਸਰਨ ਆਇਆ ਮਲਾਰ ਮਹੱਲਾ ਪੰਜਵਾ ਬਿਛਰਤ ਕਿਉ ਜੀਵੇ ਓਏ ਜੀਵਨ ਚਿਥੈ ਉਲਾਸ ਆਸ ਮਿਲ ਬੇਗੀ ਚਰਨ ਕਮਲ ਰਸ ਪੀਵਣ ਰਹਾਉ ਜਿਨ ਕਉ ਪਿਆਸ ਤੁਮਾਰੀ ਪ੍ਰੀਤਮ ਤਿਨ ਕਉ ਅੰਤਰ ਨਾਹੀ ਜਿਨ ਕਉ ਵਿਸਰੈ ਮੇਰੋ ਰਾਮ ਪਿਆਰਾ ਸੇ ਮੂਏ ਮਰ ਜਾਹੀ ਮਨ ਤਨ ਰਵ ਰਹਾ ਜਗਦੀਸ਼ਰ ਭੇਖਤ ਸਦਾ ਹਜੂਰੇ ਨਾਨਕ ਰਵ ਰਹੋ ਸਭ ਅੰਤਰ ਸਰਬ ਰਹਾ ਫਰ ਪੂਰੇ ਮਲਾਰ ਮਹੱਲਾ ਪੰਜਵਾ ਹਰ ਕੈ ਭਜਨ ਕੌਣ ਕੌਣ ਨਾ ਤਾਰੇ ਖਗ ਤਨ ਮੀਨ ਤਨ ਮ੍ਰਿਗ ਤਨ ਬ੍ਰਾਹ ਤਨ ਸਾਧੂ ਸੰਗ ਉਧਾਰੇ ਰਹਾਉ ਦੇਵ ਕੁਲ ਦੈਤ ਕੁਲ ਜਖੇ ਕਿੰਨਰ ਨਰ ਸਾਗਰ ਉਤਰੇ ਪਾਰੇ ਜੋ ਜੋ ਭਜਨ ਕਰੈ ਸਾਧੂ ਸੰਗਤਾ ਕੇ ਦੂਖ ਵਿਦਾਰੇ ਕਾਮ ਕ੍ਰੋਧ ਮਹਾ ਬਿਖਿਆ ਰਸ ਇਨ ਤੇ ਭੈ ਨਿਰਾਰੇ ਦੀਨ ਦਇਆਲ ਜਪਹਿ ਕਰੁਣਾ ਮੈਂ ਨਾਨਕ ਸਦ ਬਲਿਹਾਰੇ ਮਲਾਰ ਮਹੱਲਾ ਪੰਜਵਾ ਆਜ ਮੈਂ ਬੈਸਿਓ ਹਰਿਹਾਟ ਨਾਮ ਰਾਸ ਸਾਜੀ ਕਰ ਜਨ ਸਿਓ ਜਾਓ ਨਾ ਜਮ ਕੈ ਘਾਟ ਰਹਾਓ
ਧਾਰੇ ਅਨੁਗ੍ਰਹ ਪਾਰ ਬ੍ਰਹਮ ਰਾਖੇ ਭ੍ਰਮ ਕੇ ਖੁੱਲੇ ਕਪਾਟ ਬੇਸੁਮਾਰ ਸਾਹੋ ਪ੍ਰਪਾਇਆ ਲਾਹਾ ਚਰਨ ਨਿਦਖਾਟ ਸਰਨ ਗਹੀ ਅਚੁੱਤ ਅਵਿਨਾਸੀ ਕਿਲਵੇ ਕਾਢੇ ਹੈ ਛਾਂਟ ਕਲ ਕਲੇਸ਼ ਮਿਟੇ ਦਾਸ ਨਾਨਕ ਬਹੁਰ ਨਾ ਜੋਨੀ ਮਾਟ ਮਲਾਰ ਮਹੱਲਾ ਪੰਜਵਾ ਬਹੁ ਵਿਧ ਮਾਇਆ ਮੋਹ ਹੈਰਾਨੋ ਕੋਟ ਮਧੇ ਕੋਉ ਬਿਰਲਾ ਸੇਵਕ ਪੂਰਨ ਭਗਤ ਚਿਰਾਨੋ ਰਹਾਉ ਇਹ ਤੁਧ ਡੋਲ ਡੋਲ ਸ਼ਰਮ ਪਾਇਓ ਤਨ ਧਨ ਹੋਤ ਬਿਰਾਨੋ ਲੋਕ ਦੁਰਾਏ ਕਰਤ ਠਗਿਆਈ ਹੋਤਉ ਸੰਗ ਨ ਜਾਨੋ ਮ੍ਰਿਗ ਪੰਖੀ ਮੀਨ ਦੀਨ ਨੀਚ ਇਹ ਸੰਕਟ ਫਿਰ ਆਨੋ ਕਹੋ ਨਾਨਕ ਪਾਹਨ ਪ੍ਰਵਤਾ ਰਹੋ ਸਾਧ ਸੰਗਤ ਸੁਖ ਮਾਨੋ ਮਲਾਰ ਮਹੱਲਾ ਪੰਜਵਾ ਦੁਸ਼ਟ ਮੋਏ ਬਿਖ ਖਾਈ ਰੀ ਮਾਈ ਜਿਸ ਕੇ ਜੀਅ ਤਿਨ ਹੀ ਰੱਖ ਲੀਨੇ ਮੇਰੇ ਪ੍ਰਭ ਕਉ ਕਿਰਪਾਈ ਰਹਾਉ ਅੰਤਰ ਜਾਮੀ ਸਭ ਮਹਿ ਵਰਤੈ ਤਾਂ ਪਉ ਕੈਸਾ ਭਾਈ ਸੰਗ ਸਹਾਈ ਛੋੜ ਨਾ ਜਾਈ ਪ੍ਰਭ ਦੀਸੈ ਸਭਨੀ ਠਾਈ ਅਨਾਥਾ ਨਾਥ ਦੀਨ ਦੁਖ ਭੰਜਨ ਆਪ ਲੀਏ ਲੜ ਲਾਈ ਹਰ ਕੀ ਓਟ ਜੀਵਹਿ ਦਾਸ ਤੇਰੇ ਨਾਨਕ ਪ੍ਰਭ ਸਰਣਾਈ ਮਲਾਰ ਮਹੱਲਾ ਪੰਜਵਾ ਮਨ ਮੇਰੇ ਹਰ ਕੇ ਚਰਨ ਰਵੀਜੈ ਦਰਸ ਪਿਆਸ ਮੇਰੋ ਮਨ ਮੋਹਿਓ ਹਰਿ ਪੰਖ ਲਗਾਏ ਮਿਲੀ ਜੈ ਰਹਾਉ ਖੋਜਤ ਖੋਜਤ ਮਾਰਗ ਪਾਇਓ ਸਾਧੂ ਸੇਵ ਕਰੀਜੈ ਧਾਰ ਅਨੁਗ੍ਰਹ ਸੁਆਮੀ ਮੇਰੇ ਨਾਮ ਮਹਾਰਸ ਬੀਜੈ ਤ੍ਰਾਹੇ ਤ੍ਰਾਹੇ ਕਰ ਸਰਨੀ ਆਏ ਜਲ ਤਉ ਕਿਰਪਾ ਕੀਜੈ ਕਰ ਗੈ ਲਿਹੋ ਦਾਸ ਆਪਣੇ ਕੋ ਨਾਨਕ ਆਪਣੋ ਕੀਜੈ ਮਲਾਰ ਮਹੱਲਾ ਪੰਜਵਾ ਪ੍ਰਭ ਕੋ ਭਗਤ ਵਛਲ ਬਿਰਦਾਇਓ ਨਿੰਦਕ ਮਾਰ ਚਰਨ ਤਲ ਦੀਨੇ ਆਪਣੋ ਜਸ ਵਰਤਾਇਓ ਰਹਾਓ ਜੈ ਜੈ ਕਾਰ ਕੀਨੋ ਸਭ ਜਗ ਮਹਿ ਦਇਆ ਜੀਅਨ ਮਹਿ ਪਾਇਓ ਕੰਠ ਲਾਏ ਆਪਣੋ ਦਾਸ ਰਾਖਿਓ ਤਾਤੀ ਵਾਉ ਨਾ ਲਾਇਓ ਅੰਗੀਕਾਰ ਕੀਓ ਮੇਰੇ ਸੁਆਮੀ ਭ੍ਰਮ ਪਉ ਮੇਟ ਸੁਖਾਇਓ ਮਹਾ ਆਨੰਦ ਕਰਹੋ ਦਾਸ ਹਰ ਕੇ ਨਾਨਕ ਵਿਸਵਾਸ ਮਨ ਆਇਓ ਰਾਗ ਮਲਾਰ ਮਹੱਲਾ ਪੰਜਵਾ ਚੌਪਦੇ ਕਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਗੁਰਮੁਖ ਦੀਸੈ ਬ੍ਰਹਮ ਪਸਾਰ ਗੁਰਮੁਖ ਤ੍ਰੈ ਗੁਣੀਆ ਵਿਸਤਾਰ ਗੁਰਮੁਖ ਨਾਦ ਵੇਦ ਵਿਚਾਰ ਬਿਨ ਗੁਰ ਪੂਰੇ ਕੋਰ ਅੰਧਾਰ ਮੇਰੇ ਮਨ ਗੁਰ ਗੁਰ ਕਰਤ ਸਦਾ ਸੋ ਪਾਈਐ ਗੁਰ ਉਪਦੇਸ ਹਰ ਹਿਰਦੈ ਵਸਿਓ ਸਾਸ ਗਿਰਾਸ ਆਪਣਾ ਖਸਮ ਧਿਆਈਐ ਰਹਾਉ ਗੁਰ ਕੇ ਚਰਨ ਬਿਟੋ ਬਲ ਜਾਓ ਗੁਰ ਕੇ ਗੁਣ ਆਣ ਦਿਨ ਨਿਤ ਗਾਓ ਗੁਰ ਕੀ ਧੂੜ ਕਰੋ ਇਸਨਾਨ ਸਾਚੀ ਦਰਗਾਹ ਪਾਈਐ ਮਾਨ ਗੁਰ ਬੋਹਿਤ ਪਵ ਜਲ ਤਾਰਨ ਹਾਰ ਗੁਰ ਭੇਟਿਐ ਨਾ ਹੋਏ ਜੂਨ ਅਵਤਾਰ ਗੁਰ ਕੀ ਸੇਵਾ ਸੋ ਜਨ ਪਾਏ ਜਾ ਕੋ ਕਰਮ ਲਿਖਿਆ ਤੁਰੇ ਆਏ ਗੁਰ ਮੇਰੀ ਜੀਵਨ ਗੁਰ ਆਧਾਰ ਗੁਰ ਮੇਰੀ ਵਰਤਣ ਗੁਰ ਪਰਿਵਾਰ ਗੁਰ ਮੇਰਾ ਖਸਮ ਸਤਿਗੁਰ ਸਰਣਾਈ ਨਾਨਕ ਗੁਰ ਪਾਰ ਬ੍ਰਹਮ ਜਾ ਕੀ ਕੀਮ ਨਾ ਪਾਈ ਮਲਾਰ ਮਹੱਲਾ ਪੰਜਵਾ ਗੁਰ ਕੇ ਚਰਨ ਹਿਰਦੈ ਵਸਾਏ ਕਰ ਕਿਰਪਾ ਪ੍ਰਭ ਆਪ ਮਿਲਾਏ ਆਪਣੇ ਸੇਵਕ ਕਉ ਲਏ ਪ੍ਰਭ ਲਾਏ ਤਾ ਕੀ ਕੀਮਤ ਕਹੀ ਨਾ ਜਾਏ ਕਰ ਕਿਰਪਾ ਪੂਰਨ ਸੁਖਦਾਤੇ ਤੁਮਰੀ ਕਿਰਪਾ ਤੇ ਤੂੰ ਚਿਤ ਆਵ ਹੈ ਆਠ ਪਹਾੜ ਤੇਰਾ ਰੰਗ ਰਾਤੇ ਰਹਾਉ ਗਾਵਣ ਸੁਣਨ ਸਭ ਤੇਰਾ ਪਾਣਾ ਹੁਕਮ ਬੂਜੈ ਸੋ ਸਾਜ ਸਮਾਣਾ ਜਪ ਜਪ ਜੀਵੈ ਤੇਰਾ ਨਾਉ ਤੁਜ ਬਿਨ ਦੂਜਾ ਨਾਹੀ ਥਾਉ ਦੁਖ ਸੋ ਕਰਤੇ ਹੁਕਮ ਰਜਾਏ ਭਾਣਾ ਬਖਸ਼ ਭਾਣਾ ਦੇ ਸਜਾਏ ਦੁਹਾਂ ਸਿਰਿਆਂ ਕਾ ਕਰਤਾ ਆਪ ਕੁਰਬਾਨ ਜਾਈ ਤੇਰੇ ਪ੍ਰਤਾਪ ਤੇਰੀ ਕੀਮਤ ਤੂੰ ਹੈ ਜਾਣ ਹੈ ਤੂੰ ਆਪੇ ਬੂਝੈ ਸੁਣ ਆਪ ਵਖਾਣ ਹੈ ਸੇਈ ਭਗਤ ਜੋ ਤੁਦ ਭਾਣੇ ਨਾਨਕ ਤਿਨ ਕਹਿ ਸਤਿਗੁਰ ਬਾਣੇ ਮਲਾਰ ਮਹੱਲਾ ਪੰਜਵਾ ਪਰਮੇਸ਼ਰ ਹੋਆ ਦਇਆਲੋ ਮੇਘ ਵਰਸੈ ਅੰਮ੍ਰਿਤ ਧਾਰ ਸਗਲੇ ਜੀਅ ਜਨ ਤ੍ਰਿਪਤਾ ਸੇ ਕਾਰਜ ਆਏ ਪੂਰੇ ਰਾਸੇ ਸਦਾ ਸਦਾ ਮਨ ਨਾਮ ਸੰਭਾਲੇ ਗੁਰ ਪੂਰੇ ਕੀ ਸੇਵਾ ਪਾਇਆ ਜੈਥੈ ਓਥੈ ਨਿਭੈ ਨਾਲ ਰਹਾਉ ਦੁਖ ਪੰਨਾ ਪੈ ਪੰਜਣ ਹਾਰ ਆਪਣਿਆਂ ਜੀਆ ਕੀ ਕੀਤੀ ਸਾਰ ਰਾਖਣ ਹਾਰ ਸਦਾ ਮਿਹਰਬਾਨ ਸਦਾ ਸਦਾ ਜਾਈਐ ਕੁਰਬਾਨ ਕਾਲ ਗਵਾਇਆ ਕਰਤੈ ਆਪੇ ਸਦਾ ਸਦਾ ਮਨ ਤਿਸ ਨੂੰ ਜਾਪੇ ਦ੍ਰਿਸ਼ਟ ਧਾਰ ਰਾਖੇ ਸਭ ਜੰਤ ਗੁਣ ਗਾਵਹੁ ਨਿਤ ਨਿਤ ਭਗਵੰਤ ਏਕੋ ਕਰਤਾ ਆਪੇ ਆਪ ਹਰ ਕੇ ਭਗਤ ਜਾਣ ਹੈ ਪ੍ਰਤਾਪ ਨਾਵੈ ਕੀ ਪੈਜ ਰੱਖਦਾ ਆਇਆ ਨਾਨਕ ਬੋਲੈ ਤਿਸ ਕਾ ਬੋਲਾਇਆ ਮਲਾਰ ਮਹੱਲਾ ਪੰਜਵਾ ਗੁਰਸਰਨਾਈ ਸਗਲ ਨਿਧਾਨ ਸਾਚੀ ਦਰਗਹਿ ਪਾਈਐ ਮਾਨ ਭ੍ਰਮ ਪਉ ਦੁਖ ਦਰਦ ਸਭ ਜਾਏ ਸਾਧ ਸੰਗ ਸਦ ਹਰਿ ਗੁਣ ਗਾਏ ਮਨ ਮੇਰੇ ਗੁਰਪੂਰਾ ਸਲਾਹੇ ਨਾਮ ਨਿਧਾਨ ਜਪਹੁ ਦਿਨ ਰਾਤੀ ਮਨ ਚਿੰਦੇ ਫਲ ਪਾਏ ਰਹਾਉ ਸਤਿਗੁਰ ਜੀਵੜੀ ਅਵਰ ਨ ਕੋਏ ਗੁਰ ਭਾਰ ਬ੍ਰਹਮ ਪਰਮੇਸ਼ਰ ਸੋਏ ਜਨਮ ਮਰਨ ਦੁਖ ਤੇ ਰਾਖੈ ਮਾਇਆ ਬਿਖ ਫਿਰ ਬਹੁ ਨ ਚਾਖੈ ਗੁਰ ਕੀ ਮਹਿਮਾ ਕਥਨ ਨ ਜਾਏ ਗੁਰ ਪਰਮੇਸ਼ਰ ਸਾਚੈ ਨਾਏ
ਸੱਚ ਸੰਜਮ ਕਰਨੀ ਸਭ ਸਾਚੀ ਸੋ ਮਨ ਨਿਰਮਲ ਜੋ ਗੁਰ ਸੰਗ ਰਾਚੀ ਗੁਰ ਪੂਰਾ ਪਾਈਐ ਵਡ ਭਾਗੀ ਕਾਮ ਕ੍ਰੋਧ ਲੋਭ ਮਨ ਤੇ ਤਿਆਗ ਕਰ ਕਿਰਪਾ ਗੁਰ ਚਰਨ ਨਿਵਾਸ ਨਾਨਕ ਕੀ ਪ੍ਰਭ ਸੱਚ ਅਰਦਾਸ ਰਾਗ ਮਲਾਰ ਮਹੱਲਾ ਪੰਜਵਾਂ ਪੜਤਾਲ ਘਰ ਤੀਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਗੁਰਮਨਾਰ ਪ੍ਰਿਆ ਦਇਆਰ ਸਿਉ ਰੰਗ ਕੀਆ ਕੀਨੋ ਰੀ ਸਗਲ ਸਿੰਗਾਰ ਤਜਿਓ ਰੀ ਸਗਲ ਬਿਕਾਰ ਤਾਪ ਤੋ ਅਸਥਿਰ ਥੀਆ ਰਹਾਉ ਐਸੇ ਰੇ ਮਨ ਪਾਏ ਕਹਿ ਆਪ ਗੁਆਏ ਕਹਿ ਕਰ ਸਾਧਨ ਸਿਉ ਸੰਗ ਬਾਜੇ ਬਜੈ ਮਿਰਦੰਗ ਅਨਾਹਦ ਕੋਕਲ ਰੀ ਰਾਮ ਨਾਮ ਬੋਲੈ ਮਧੁਰ ਭੈਣ ਅਤ ਸੁਹੀਆ ਐਸੀ ਤੇਰੇ ਦਰਸ਼ਨ ਕੀ ਸੋਭ ਅਤਿ ਅਪਾਰ ਪ੍ਰਿਆ ਅਮੋਘ ਤੈਸੇ ਹੀ ਸੰਗ ਸੰਤ ਬਨੇ ਪਾਵੋ ਤਾਰ ਨਾਮ ਭਨੇ ਰਾਮ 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 ਵਾਲ ਮਨ ਫੇਰ ਤੇ ਹਰ ਸੰਗ ਸੰਗਿਆ ਜਨ ਨਾਨਕ ਪ੍ਰਿਓ ਪ੍ਰੀਤਮ ਥੀਆ ਮਲਾਰ ਮਹੱਲਾ ਪੰਜਵਾ ਮਨ ਕਨੈ ਭ੍ਰਮੈ ਬਨੈ ਉਮਕ ਤਰਸ ਚਾਲੈ ਪ੍ਰਭ ਮਿਲਬੇ ਕੀ ਚਾਹ ਰਹਾਉ ਤ੍ਰੈ ਗੁਣ ਮਾਈ ਮੋਹਿ ਆਈ ਕਹੋ ਬੇਦਨ ਕਾਹੇ ਆਂ ਉਪਾਵ ਸਗਰ ਕੀਏ ਨਹਿ ਦੁਖ ਸਾ ਕਹਿ ਲਾਹੇ ਪਾਈ ਸਰਨ ਸਾਧੂ ਨਾਨਕਾ ਮਿਲ ਗੁਣ ਗੋਬਿੰਦ ਹੈ ਗਾਹੇ ਮਲਾਰ ਮਹੱਲਾ ਪੰਜਵਾ ਪ੍ਰਿਆ ਕੀ ਸੋਭ ਸੁਹਾਵਨੀ ਨੀਕੀ ਹਾ ਹਾ ਹੂ ਹੂ ਗਿੰਦਰਾਬਿਆ ਪਸਰਾ ਆਨੰਦ ਮੰਗਲ ਰਸ ਗਾਵਨੀ ਨੀਕੀ ਰਹਾਉ ਧੁਨਿਤ ਲਲਿਤ ਗੁਨੱਗਿਆ ਅਨੇਕ ਭਾਂਤ ਬਹੁਵਿਧ ਰੂਪ ਦਿਖਾਵਨੀ ਨੀਕੀ ਗਿਰ ਤਰ ਥਲ ਜਲ ਭਵਨ ਭਰਪੁਰ ਘਟ ਘਟ ਲਾਲਣ ਛਾਵਨੀ ਨੀਕੀ ਸਾਧ ਸੰਗ ਰਾਮਈਆ ਰਸ ਪਾਇਓ ਨਾਨਕ ਜਾ ਕੈ ਭਾਵਨੀ ਨੀਕੀ ਮਲਾਰ ਮਹੱਲਾ ਪੰਜਵਾ ਗੁਰਪ੍ਰੀਤ ਪਿਆਰੇ ਚਰਨ ਕਮਲ ਦੇ ਅੰਤਰ ਧਾਰੇ ਰਹਾਉ ਦਰਸ ਸਫਲਿਓ ਦਰਸ ਪੇਖਿਓ ਗਏ ਕਿਲ ਬਿਖ ਗਏ ਮਨ ਨਿਰਮਲ ਉਜਿਆਰੇ ਬਿਸਮ ਬਿਸਮੈ ਬਿਸਮ ਭਈ ਅਖ ਕੋਟ ਹਰ ਤੇ ਨਾਮ ਲਈ ਗੁਰ ਚਰਨ ਮਸਤਕ ਡਾਰ ਪਹੀ ਪ੍ਰਭ ਏਕ ਤੂੰ ਹੀ ਏਕ ਤੂਹੀ ਭਗਤ ਟੇਕ ਤੁਹਾਰੇ ਜਨ ਨਾਨਕ ਸਰਨ ਦੁਆਰੇ ਮਲਾਰ ਮਹੱਲਾ ਪੰਜਵਾ ਬਰਸ ਸਰਸ ਆਗਿਆ ਹੋਏ ਆਨੰਦ ਸਗਲ ਭਾਗ ਰਹਾਓ ਸੰਤ ਸੰਗੇ ਮਨ ਪਰਫੜੈ ਮਿਲ ਮੇਘ ਧਰ ਸੁਹਾਗ ਕਨ ਘੋਰ ਪ੍ਰੀਤ ਮੋਰ ਚਿਤ ਚਾਤ੍ਰਿਕ ਬੂੰਦ ਓਰ ਐਸੋ ਹਰ ਸੰਗੇ ਮਨ ਮੋਹ ਤਿਆਗ ਮਾਇਆ ਧੋਹੋ ਮਿਲ ਸੰਤ ਨਾਨਕ ਜਾਗਿਆ ਮਲਾਰ ਮਹੱਲਾ ਪੰਜਵਾ ਗੁਣ ਗੋਪਾਲ ਗਾਓ ਨੀਤ ਰਾਮ ਨਾਮ ਧਾਰ ਚੀਤ ਰਹਾਓ ਛੋੜ ਮਾਨ ਤਜ ਗੁਮਾਨ ਮਿਲ ਸਾਧੂਆ ਕੈ ਸੰਗੇ ਹਰ ਸਿਮਰ ਏਕ ਰੰਗ ਮਿਟ ਜਾਹੇ ਦੋਖ ਮੀਤ ਪਾਰ ਬ੍ਰਹਮ ਪੈ ਦਇਆਲ ਬਿਨਸ ਗਏ ਬਿਖੈ ਜੰਜਾਲ ਸਾਧਨਾ ਕੈ ਚਰਨ ਲਾਗੇ ਨਾਨਕ ਗਾਵੈ ਗੋਬਿੰਦ ਨੀਤ ਮਲਾਰ ਮਹੱਲਾ ਪੰਜਵਾ ਕਾਨ ਗਰਜਤ ਗੋਬਿੰਦ ਰੂਪ ਗੁਣ ਗਾਵਤ ਸੁਖ ਚੈਨ ਰਹਾਉ ਹਰ ਚਰਨ ਸਰਨ ਤਰਨ ਸਾਗਰ ਧੁਨਿ ਅਨਹਤਾ ਰਸ ਬੈਨ ਪਥਿਕ ਪਿਆਸ ਚਿਤ ਸਰੋਵਰ ਆਤਮ ਜਲ ਲੈਨ ਹਰ ਦਰਸ ਪ੍ਰੇਮ ਜਨ ਨਾਨਕ ਕਰ ਕਿਰਪਾ ਪ੍ਰਭ ਦੈਨ ਮਲਾਰ ਮਹੱਲਾ ਪੰਜਵਾ ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ ਰਹਾਉ ਪ੍ਰਾਣ ਨਾਥ ਅਨਾਥ ਸਖੇ ਦੀਨ ਦਰਦ ਨਿਵਾਰ ਹੇ ਸਮਰੱਥ ਅਗਮ ਪੂਰਨ ਮੋਹੇ ਮਾਇਆ ਧਾਰੇ ਅੰਧ ਕੋ ਮਹਾ ਭਿਆਨ ਨਾਨਕ ਪਾਰ ਉਤਾਰੇ ਮਲਾਰ ਮਹੱਲਾ ਪਹਿਲਾ ਅਸ਼ਟਪਦੀਆ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਚਕਵੀ ਨੈਣ ਨੀਂਦ ਨਹਿ ਚਾਹੈ ਬਿਨ ਫਿਰ ਨੀਂਦ ਨਾ ਪਾਈ ਸੂਰ ਚਰੈ ਪਿਉ ਦੇਖੈ ਨੈਣੀ ਨਿਵ ਨਿਵ ਲਾਗੈ ਪਾਈ ਫਿਰ ਭਾਵੈ ਪ੍ਰੇਮ ਸਿਖਾਈ ਤਿਸ ਬਿਨ ਘੜੀ ਨਹੀਂ ਜਗ ਜੀਵਾ ਐਸੀ ਪਿਆਸ ਤਿਸ ਆਈ ਰਹਾਉ ਸਰਵਰ ਕਮਲ ਕਿਰਨ ਆਕਾਸੀ ਬਿਕਸੈ ਸਾਜ ਸੁਭਾਈ ਪ੍ਰੀਤਮ ਪ੍ਰੀਤ ਬਣੀ ਅਵ ਐਸੀ ਜੋਤੀ ਜੋਤ ਮਿਲਾਈ ਚਾਤ੍ਰਿਕ ਜਲ ਬਿਨ ਪ੍ਰਿਉ ਪ੍ਰਿਉ ਟੇਰੈ ਬਿਲਪ ਕਰੈ ਬਿਲ ਲਾਈ ਕਨ ਹਰ ਘੋਰ ਦਸਾਉ ਦਿਸ ਬਰਸੈ ਬਿਨ ਜਲ ਪਿਆਸ ਨਾ ਜਾਈ ਮੀਨ ਨਿਵਾਸ ਉਪਜੈ ਜਲ ਹੀ ਤੇ ਸੁਖ ਦੁਖ ਪੁਰਬ ਕਮਾਈ ਖੇਨ ਤਿਲ ਰਹਿ ਨਾ ਸਕੈ ਪਲ ਜਲ ਬਿਨ ਮਰਨ ਜੀਵਨ ਤਿਸ ਤਾਈ ਤਨ ਵਾਂਢੀ ਪਿਰ ਦੇਸ ਨਿਵਾਸੀ ਸੱਚੇ ਗੁਰ ਪੈ ਸਭ ਪਠਾਈ ਗੁਣ ਸੰਗ੍ਰਹਿ ਪ੍ਰਭ ਹਿਰਦੈ ਨਿਵਾਸੀ ਭਗਤ ਰਤੀ ਹਰ ਖਾਈ ਪ੍ਰਿਉ ਪ੍ਰਿਉ ਕਰੈ ਸਵੈ ਹੈ ਜੇਤੀ ਗੁਰ ਭਾਵੈ ਪ੍ਰਿਉ ਪਾਈ ਪ੍ਰਿਉ ਨਾਲੇ ਸਦ ਹੀ ਸਚ ਸੰਗੇ ਨਦਰੀ ਮੇਲ ਮਿਲਾਈ ਸਭ ਮੈਂ ਜੀਓ ਜੀਓ ਹੈ ਸੋਈ ਘਟ ਘਟ ਰਹਿਆ ਸਮਾਈ ਗੁਰ ਪ੍ਰਸਾਦ ਘਰ ਹੀ ਪ੍ਰਗਾਸਿਆ ਸਾਜੇ ਸਾਜ ਸਮਾਈ ਆਪਣਾ ਕਾਜ ਸਵਾਰੋ ਆਪੇ ਸੁਖਦਾਤੇ ਗੋਸਾਈ ਗੁਰ ਪ੍ਰਸਾਦ ਘਰ ਹੀ ਫਿਰ ਪਾਇਆ ਤਉ ਨਾਨਕ ਤਪਤ ਬੁਝਾਈ ਮਲਾਰ ਮਹੱਲਾ ਪਹਿਲਾ ਜਾਗਤ ਜਾਗ ਰਹਿ ਗੁਰ ਸੇਵਾ ਬਿਨ ਹਰਿ ਮੈਂ ਕੋ ਨਾਹੀ ਅਨਕ ਜਤਨ ਕਰ ਰਹਾਣ ਨਾ ਪਾਵੈ ਆਜ ਕਾਜ ਡਰ ਪਾਹੀ
ਇਸ ਤਨ ਧਨ ਕਾ ਕਹੋ ਗਰਭ ਕੈਸਾ ਬਿਨਸਦ ਬਾਰ ਨਾ ਲਾਗੈ ਬਵਰੇ ਹਉ ਮੈਂ ਗਰਭ ਖਪੈ ਜਗ ਐਸਾ ਰਹਾ ਜੈ ਜਗਦੀਸ਼ ਪ੍ਰਭੂ ਰਖਵਾਰੇ ਰਾਖੈ ਪਰਖੈ ਸੋਈ ਜੇਤੀ ਹੈ ਤੇਤੀ ਤੁਝ ਹੀ ਤੇ ਤੁਮ ਸਰ ਅਵਰ ਨਾ ਕੋਈ ਜੀ ਉਪਾਏ ਜੁਗਤ ਬਸ ਕੀਨੀ ਆਪੇ ਗੁਰਮੁਖ ਅੰਜਨ ਅਮਰ ਅਨਾਥ ਸਰਬ ਸਿਰ ਮੋਰਾ ਕਾਲ ਵਿਕਾਲ ਭਰਮ ਪੈ ਅੰਜਨ ਕਾਗਦ ਕੋਟ ਇਹੋ ਜਗ ਹੈ ਬਪਰੋ ਰੰਗਨ ਚਿਹਨ ਚਤੁਰਾਈ ਨਾਨੀ ਸੀ ਬੂੰਦ ਪਵਨ ਪਦ ਖੋਵੈ ਜਨਮ ਮਰੈ ਖਿਨ ਤਾਈ ਨਦੀ ਉਪਕੰਠ ਜੈਸੇ ਘਰ ਧਰਵਰ ਸਰਪਨਿ ਘਰ ਘਰ ਮਾਹੀ ਉਲਟੀ ਨਦੀ ਕਹਾਂ ਘਰ ਧਰਵਰ ਸਰਪਨਿ ਡਸੈ ਦੂਜਾ ਮਨ ਮਾਹੀ ਗਾਰਡ ਗੁਰ ਗਿਆਨ ਧਿਆਨ ਗੁਰ ਬਚਨੀ ਵਿਖਿਆ ਗੁਰਮਤਿ ਜਾਰੀ ਮਨ ਤਨ ਹੇਮ ਪਏ ਸਚ ਪਾਇਆ ਹਰ ਕੀ ਭਗਤ ਨਿਰਾਰੀ ਜੇਤੀ ਹੈ ਤੇਤੀ ਤੁਤ ਜਾਚੈ ਤੂੰ ਸਰਬ ਜੀਆਂ ਦਇਆਲਾ ਤੂੰਰੀ ਸਰਨ ਪਰੇ ਪਦ ਰਾਖੋ ਸਾਥ ਮਿਲੈ ਗੋਪਾਲਾ ਬਾਧੀ ਧੰਧ ਅੰਧ ਨਹੀਂ ਸੂਝੈ ਬਧਿਕ ਕਰਮ ਕਮਾਵੈ ਸਤਿਗੁਰ ਮਿਲੈ ਤਾਂ ਸੂਝਿਸ ਬੂਝਿਸ ਸੱਚ ਮਨ ਗਿਆਨ ਸਮਾਵੈ ਨਿਰਗੁਣ ਦੇਹ ਸਾਚ ਗੁਣ ਕਾਚੀ ਮੈਂ ਪੁੱਛੋ ਗੁਰ ਆਪਣਾ ਨਾਨਕ ਸੋ ਪ੍ਰਭ ਪ੍ਰਭੂ ਦਿਖਾਵੈ ਬਿਨ ਸਾਚੇ ਜਗ ਸੁਪਨਾ ਮਲਾਰ ਮਹੱਲਾ ਪਹਿਲਾ ਚਾਤ੍ਰਿਕ ਮੀਨ ਜਲ ਹੀ ਤੇ ਸੁਖ ਪਾਵੈ ਸਾਰਿੰਗ ਸਭ ਸੁਹਾਈ ਰਹਿਣ ਬਵੀਹਾ ਬੋਲਿਓ ਮੇਰੀ ਮਾਈ ਰਹਾਓ ਪ੍ਰਿਯ ਸਿਉ ਪ੍ਰੀਤ ਨਾ ਉਲਟੈ ਕਾਬੂ ਜੋ ਤੈ ਭਾਵੈ ਸਾਈ ਨੀਂਦ ਗਈ ਹਉਮੈ ਤਨ ਥਾਕੀ ਸੱਚ ਮਤ ਹਿਰਦੈ ਸਮਾਈ ਰੂਖੀ ਬਿਰਖੀ ਊਡੋ ਭੁੱਖਾ ਪੀਵਾ ਨਾਮ ਸੁਭਾਈ ਲੋਚਨ ਤਾਰ ਲਲਤਾ ਬਿਲ ਲਾਤੀ ਦਰਸ਼ਨ ਪਿਆਸ ਰਜਾਈ ਪ੍ਰਿਯ ਬਿਨ ਸਿੰਗਾਰ ਕਰੀ ਤੇਤਾ ਤਨੁ ਤਾਪੈ ਕਾਪਰ ਅੰਗ ਨਾ ਸੁਹਾਈ ਆਪਣੇ ਪਿਆਰੇ ਬਿਨ ਇੱਕ ਖਿਨ ਰਹਿ ਨਾ ਸਕੋ ਬਿਨ ਮਿਲੇ ਨੀਂਦ ਨਾ ਪਾਈ ਫਿਰ ਨਜ਼ਦੀਕ ਨਾ ਬੂਝੈ ਬਪੜੀ ਸਤਿਗੁਰ ਦੀ ਆ ਦਿਖਾਈ ਸਾਹਜ ਮਿਲਿਆ ਤਬ ਹੀ ਸੁਖ ਪਾਇਆ ਤ੍ਰਿਸ਼ਨਾ ਸਬਦ ਬੁਝਾਈ ਕਹੋ ਨਾਨਕ ਤੁਝ ਤੇ ਮਨ ਮਾਨਿਆ ਕੀਮਤ ਕਹਣ ਨਾ ਜਾਈ ਮਲਾਰ ਮਹੱਲਾ ਪਹਿਲਾ ਅਸ਼ਟਪਦੀਆ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਅਖਲੀ ਊਂਡੀ ਜਲ ਭਰ ਨਾਲੇ ਡੂੰਗਰ ਉੱਚਾ ਗੜ ਪਾਤਾਲੇ ਸਾਗਰ ਸੀਤਲ ਗੁਰ ਸਬਦ ਵਿਚਾਰੇ ਮਾਰਗ ਮੁਕਤਾ ਹਉ ਮੈਂ ਮਾਰੇ ਮੈਂ ਅੰਧਲੇ ਨਾਵੈ ਕੀ ਜੋਤ ਨਾਮ ਆਧਾਰ ਚਲਾ ਗੁਰ ਕੈ ਪੈ ਭੇਤ ਰਹਾਓ ਸਤਿਗੁਰ ਸਬਦੀ ਬਹਾਦਰ ਜਾਣ ਗੁਰ ਕੈ ਤੱਕੀਐ ਸਾਚੈ ਤਾਣ ਨਾਮ ਸੰਭਾਲ ਸਰੂੜੀ ਬਾਣੇ ਥੈ ਪਾਵੈ ਦਰ ਲਹਸ ਪਿਰਾਣ ਊਡਾਂ ਬੈਸਾ ਏਕ ਲਿਵਤਾਰ ਗੁਰ ਕੈ ਸਬਦ ਨਾਮ ਆਧਾਰ ਨਾ ਜਲ ਡੂੰਗਰ ਨਾ ਉੱਚੀ ਧਾਰ ਨਿਜ ਘਰ ਵਾਸਾ ਤਾ ਮਗ ਨਾ ਚਾਲਣ ਹਾਰ ਜਿਤ ਘਰ ਵਸੈ ਤੂੰ ਹੈ ਵਿਦ ਜਾਣੈ ਬੀਜੋ ਮਹਲ ਨਾ ਜਾਪੈ ਸਤਿਗੁਰ ਬਾਜੋ ਸਮਝ ਨਾ ਹੋਵੀ ਸਭ ਜਗ ਦੱਬਿਆ ਛਾਪੈ ਕਰਨ ਪਲਾਵ ਕਰੈ ਬਿਲਾ ਤਉ ਬਿਨ ਗੁਰ ਨਾਮ ਨਾ ਜਾਪੈ ਪਲ ਪੰਕਜ ਮਹਿ ਨਾਮ ਛਡਾਏ ਜੇ ਗੁਰ ਸਬਦ ਸਿਆਪੈ ਇੱਕ ਮੂਰਖ ਅੰਧੇ ਮੂਦ ਗਵਾਰ ਇੱਕ ਸਤਿਗੁਰ ਕੈ ਭੈ ਨਾਮ ਆਧਾਰ ਸਾਚੀ ਬਾਣੀ ਮੀਠੀ ਅੰਮ੍ਰਿਤ ਧਾਰ ਜਿਨ ਪੀਤੀ ਤਿਸ ਮੋਖ ਦੁਆਰ ਨਾਮ ਪੈ ਪਾਏ ਹਿਰਦੈ ਵਸਾਹੀ ਗੁਰ ਕਰਨੀ ਸਚ ਬਾਣੀ ਇੰਦ ਵਰਸੈ ਤਰਤ ਸੁਹਾਵੀ ਘਟ ਘਟ ਜੋਤ ਸਮਾਣੀ ਕਾਲਰ ਬੀਜ ਦੁਰਮਦਿਆਸੀ ਨਿਗੁਰੇ ਕੀ ਨੀਸਾਣੀ ਸਤਿਗੁਰ ਬਾਝੋ ਘੋਰ ਅੰਧਾਰਾ ਡੂਬ ਮੋਏ ਬਿਨ ਪਾਣੀ ਜੋ ਕਿਜ ਕੀਨੋ ਸੋ ਪ੍ਰਭੂ ਰਜਾਏ ਜੋ ਤੁਰ ਲਿਖਿਆ ਸੋ ਮੇਠਣਾ ਨਾ ਜਾਏ ਹੁਕਮੇ ਬਾਧਾ ਕਾਰ ਕਮਾਏ ਏਕ ਸਬਦ ਰਾਚੈ ਸਚ ਸਮਾਏ ਚਹੁ ਦਿਸ ਹੁਕਮ ਵਰਤੈ ਪ੍ਰਭ ਤੇਰਾ ਚਹੁ ਦਿਸ ਨਾਮ ਪਤਾਲੰ ਸਭ ਮਹਿਵ ਸਬਦ ਵਰਤੈ ਪ੍ਰਭ ਸਾਚਾ ਕਰਮ ਮਿਲੈ ਬੈ ਆਲੰ ਜਾਮਣ ਮਰਨਾ ਦੀਸੈ ਸਿਰ ਉਭੋ ਖੁਦਿਆ ਨਿਦਰਾ ਕਾਲੰ ਨਾਨਕ ਨਾਮ ਮਿਲੈ ਮਨ ਭਾਵੈ ਸਾਚੀ ਨਦਰ ਰਸਾਲੰ ਮਲਾਰ ਮਹੱਲਾ ਪਹਿਲਾ ਮਰਨ ਮੁਕਤ ਕਰ ਸਾਰ ਨਾ ਜਾਣੈ ਕੰਠੇ ਬੈਠੀ ਗੁਰ ਸਬਦ ਪਛਾਣੈ ਤੂੰ ਕੈਸੇ ਆੜ ਫਾਥੀ ਜਾਲ ਅਲਖ ਨਾ ਜਾਚੈ ਹਿਰਦੈ ਸੰਭਾਲਿ ਰਹਾਓ ਏਕ ਜੀਅ ਕੈ ਜੀਆ ਖਾਹੀ ਜਲ ਧਰਤੀ ਬੂਡੀ ਜਲ ਮਾਹੀ ਸਰਬ ਜੀਅ ਕੀਏ ਪ੍ਰਦ ਪਾਣੀ ਜਬ ਪਕੜੀ ਤਬ ਹੀ ਪਛਤਾਨੀ ਜਬ ਗਲ ਫਾਸ ਪੜੀ ਅਤ ਭਾਰੀ ਊੜਨਾ ਸਾਕੈ ਪੰਖ ਪਸਾਰੀ ਰਸ ਚੂਬਹਿ ਮਨ ਮੁਹ ਗਾਵਾਰੇ ਫਾਥੀ ਛੂਟੈ ਗੁਣ ਗਿਆਨ ਵਿਚਾਰੇ ਸਤਿਗੁਰ ਸੇਵ ਤੂਟੈ ਜਮ ਕਾਲੋ ਹਿਰਦੈ ਸਾਚਾ ਸਬਦ ਸੰਭਾਲ ਗੁਰਮਤਿ ਸਾਚੀ ਸਬਦ ਹੈ ਸਾਰ ਹਰ ਕਾ ਨਾਮ ਰੱਖੈ ਉਰ ਧਾਰੇ ਸੇ ਦੁਖ ਆਗੈ ਜੇ ਭੋਗ ਬਿਲਾਸੇ ਨਾਨਕ ਮੁਕਤ ਨਹੀਂ ਬਿਨ ਨਾਵੈ ਸਾਚੇ ਮਲਾਰ ਮਹੱਲਾ ਤੀਜਾ ਅਸ਼ਟਪਦੀਆ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਕਰਮ ਹੋਵੈ ਤਾਂ ਸਤਿਗੁਰ ਪਾਈਐ ਬਿਨ ਕਰਮੈ ਪਾਇਆ ਨਾ ਜਾਏ ਸਤਿਗੁਰ ਮਿਲਿਆ ਕੰਚਨ ਹੋਈਐ ਜਾਂ ਹਰ ਕੀ ਹੋਏ ਰਜਾਏ
ਮਨ ਮੇਰੇ ਹਰਿ ਹਰਿ ਨਾਮ ਚਿਤ ਲਾਏ ਸਤਿਗੁਰ ਤੇ ਹਰਿ ਪਾਈਐ ਸਾਚਾ ਹਰਿ ਸਿਉ ਰਹਿ ਸਮਾਏ ਰਹਾਉ ਸਤਿਗੁਰ ਤੇ ਗਿਆਨ ਉਪਜੈ ਤਾਂ ਇਹ ਸੰਸਾ ਜਾਏ ਸਤਿਗੁਰ ਤੇ ਹਰਿ ਬੁਝੀਐ ਗਰਭ ਜੋਨੀ ਨਹ ਪਾਏ ਗੁਰ ਪ੍ਰਸਾਦੀ ਜੀਵਤ ਮਰੈ ਮਰ ਜੀਵੈ ਸਭ ਕਮਾਏ ਮੁਕਤ ਦੁਆਰਾ ਸੋਈ ਪਾਏ ਜੇ ਵਿਚਹੁ ਆਪ ਗਵਾਏ ਗੁਰ ਪ੍ਰਸਾਦੀ ਸੇਵ ਕਰ ਜੰਮੈ ਵਿਚਹੁ ਸਖਤ ਗਵਾਏ ਆਚਾਰ ਚਰੈ ਵਿਵੇਕ ਬੁਧਿ ਪਾਏ ਪੁਰਖੈ ਪੁਰਖ ਮਿਲਾਏ ਧਾਤੁਰਬਾਜੀ ਸੰਸਾਰ ਅਚੇਤ ਹੈ ਚੱਲੈ ਮੂਲ ਗਵਾਏ ਲਾਹਾ ਹਰਿ ਸਤਸੰਗਤ ਪਾਈਐ ਕਰਮੀ ਹੀ ਪੱਲੈ ਪਾਏ ਸਤਿਗੁਰ ਵਿਣ ਕਿਨੈ ਨਾ ਪਾਇਆ ਮਨ ਵੇਖੋ ਹਿਰਦੈ ਵਿਚਾਰੇ ਵਡ ਭਾਗੀ ਗੁਰੂ ਪਾਇਆ ਭਵ ਜਲ ਉਤਰੇ ਪਾਰਿ ਹਰ ਨਾਮਾ ਹਰਿ ਟੇਕ ਹੈ ਹਰਿ ਹਰਿ ਨਾਮ ਆਧਾਰ ਕਿਰਪਾ ਕਰਹੋ ਗੁਰ ਮੇਲਹੁ ਹਰਿ ਜੀਉ ਪਾਵਹੁ ਮੋਖ ਦੁਆਰ ਮਸਤ ਕਿਲਾ ਲਿਖਿਆ ਤੁਰਿ ਠਾਕੁਰ ਮੇਟਣਾ ਨਾ ਜਾਏ ਨਾਨਕ ਸੇ ਜਨ ਪੂਰਨ ਹੋਏ ਜਿਨ ਹਰਿ ਭਾਣਾ ਪਾਏ ਮਲਾਰ ਮਹੱਲਾ ਤੀਜਾ ਬੇਦ ਬਾਣੀ ਜਗ ਵਰਤਦਾ ਤ੍ਰੈ ਗੁਣ ਕਰੇ ਵਿਚਾਰੋ ਬਿਨ ਨਾਵੈ ਜਮ ਡੰਡ ਸਹੈ ਮਰ ਜਨਮੈ ਵਾਰੋ ਵਾਰ ਸਤਿਗੁਰ ਭੇਟੇ ਮੁਕਤ ਹੋਏ ਪਾਏ ਮੋਖ ਦੁਆਰ ਮਨ ਰੇ ਸਤਿਗੁਰ ਸੇਵ ਸਮਾਏ ਵੱਡੈ ਭਾਗ ਗੁਰ ਪੂਰਾ ਪਾਇਆ ਹਰਿ ਹਰਿ ਨਾਮ ਧਿਆਏ ਰਹਾਉ ਹਰਿ ਆਪਣੈ ਭਾਣੈ ਸ੍ਰਿਸ਼ਟ ਉਪਾਈ ਹਰਿ ਆਪੇ ਦੇ ਆਧਾਰ ਹਰਿ ਆਪਣੈ ਭਾਣੈ ਮਨ ਨਿਰਮਲ ਕੀਆ ਹਰਿ ਸਿਉ ਲਾਗਾ ਪਿਆਰ ਹਰਿ ਕੈ ਭਾਣੈ ਸਤਿਗੁਰ ਭੇਟਿਆ ਸਭ ਜਨੁ ਸਵਾਰਨ ਹਾਰ ਵਾਹ ਵਾਹ ਬਾਣੀ ਸਤ ਹੈ ਗੁਰਮੁਖ ਬੂਝੈ ਕੋਏ ਵਾਹ ਵਾਹ ਕਰ ਪ੍ਰਭ ਸਾ ਲਾਹੀਐ ਤਿਸ ਜੀਵੜ ਅਵਰ ਨ ਕੋਏ ਆਪੇ ਬਖਸੇ ਮੇਲ ਲਏ ਕਰਮ ਪ੍ਰਾਪਤਿ ਹੋਏ ਸਾਚਾ ਸਾਹਿਬ ਮਾਹਰੋ ਸਤਿਗੁਰ ਦੀਆ ਦਿਖਾਏ ਅੰਮ੍ਰਿਤ ਵਰਸੈ ਮਨ ਸੰਤੋਖੀਐ ਸਚ ਰਹੈ ਨਿਵਲਾਏ ਹਰਿ ਕੈ ਨਾਇ ਸਲਾਹ ਹਰਿਆਵਲੀ ਫਿਰ ਸੁਕੈ ਨਾ ਕੁਮਲਾਏ ਬਿਨ ਸਤਿਗੁਰ ਕਿਨੈ ਨਾ ਪਾਇਓ ਮਨ ਵੇਖੋ ਕੋ ਬਦਿਆਏ ਹਰਿ ਕਿਰਪਾ ਦੇ ਸਤਿਗੁਰ ਪਾਈਐ ਭੇਟੈ ਸਾਹਿ ਸੁਭਾਏ ਮਨ ਮੁਖ ਪਰਮ ਭੁਲਾਇਆ ਬਿਨ ਭਾਗਾ ਹਰ ਤਨ ਨਾ ਪਾਏ ਤ੍ਰੈ ਗੁਣ ਸਭਾ ਤਾਤੈ ਪੜ ਪੜ ਕਰਹਿ ਵਿਚਾਰ ਮੁਕਤ ਕਦੇ ਨਾ ਹੋਵੇ ਨਹੁ ਪਾਇਨ ਮੋਖ ਦੁਆਰ ਬਿਨ ਸਤਿਗੁਰ ਬੰਧਨ ਨਾ ਟੁੱਟਹੀ ਨਾਮ ਨਾ ਲੱਗੈ ਪਿਆਰ ਪੜ ਪੜ ਪੰਡਿਤ ਮੋਨੀ ਥੱਕੇ ਵੇਦਾਂ ਕਾ ਅਭਿਆਸ ਹਰਿ ਨਾਮ ਚਿਤ ਨਾ ਆਵੀ ਨਾ ਨਿਜ ਕਰਿ ਹੋਵੈ ਵਾਸ ਜਮ ਕਾਲ ਸਿਰਹੁ ਨਾ ਉਤਰੈ ਅੰਤਰ ਕਪਟ ਵਿਨਾਸ਼ ਹਰਿ ਨਾਵੈ ਨੋ ਸਭ ਕੋ ਪ੍ਰਤਾਪ ਦਾ ਬਿਨ ਭਾਗਾਂ ਪਾਇਆ ਨਾ ਜਾਏ ਨਜ਼ਰ ਕਰੇ ਗੁਰ ਭੇਟੀਐ ਹਰਿ ਨਾਮ ਬਸੈ ਮਨ ਆਏ ਨਾਨਕ ਨਾਮੇ ਹੀ ਪਤਿ ਉਪਜੈ ਹਰਿ ਸਿਉ ਰਹਾ ਸਮਾਏ ਮਲਾਰ ਮਹੱਲਾ ਤੀਜਾ ਅਸ਼ਟਪਦੀ ਘਰ ਦੂਜਾ ਇੱਕ ਓੰਕਾਰ ਸਤਿਗੁਰੂ ਪ੍ਰਸਾਦੀ ਹਰਿ ਹਰਿ ਕਿਰਪਾ ਕਰੇ ਗੁਰ ਕੀ ਕਾਰ ਲਾਏ ਦੁਖ ਪੱਲਰ ਹਰਿ ਨਾਮ ਵਸਾਏ ਸਾਚੀ ਗਤ ਸਾਚਾ ਚਿਤ ਲਾਏ ਗੁਰ ਕੀ ਬਾਣੀ ਸਭ ਸੁਣਾਏ ਮਨ ਮੇਰੇ ਹਰਿ ਹਰਿ ਸੇਵ ਨਿਧਾਨ ਗੁਰ ਕਿਰਪਾ ਤੇ ਹਰਿ ਧਨ ਪਾਈਐ ਅਨ ਦਿਨ ਲਾਗੈ ਸਾਜ ਧਿਆਨ ਰਹਾਉ ਬਿਨ ਪਿਰ ਕਾਵਣ ਕਰੇ ਸਿੰਘਾਰ ਦੁਹ ਚਾਰਣੀ ਕਹੀਐ ਨਿਤ ਹੋਏ ਖੁਆਰ ਮਨਮੁਖ ਕਾ ਇਹੋ ਬਾਦ ਆਚਾਰ ਬਹੁ ਕਰਮ ਦ੍ਰਿੜਾ ਵਹਿ ਨਾਮ ਵਿਸਾਰੇ ਗੁਰਮੁਖ ਕਾਮਣੀ ਬਣਿਆ ਸੀਗਾਰ ਸਬਦੇ ਪਿਰ ਰਾਖਿਆ ਔਰ ਧਾਰੇ ਏਕ ਪਛਾਣਾ ਹੋ ਮੈਂ ਮਾਰੇ ਸੋ ਭਾਵੰਤੀ ਕਹੀ ਹੈ ਨਾਰੇ ਬਿਨ ਗੁਰਦਾ ਤੇ ਕਿਨੈ ਨਾ ਪਾਇਆ ਮਨਮੁਖ ਲੋਭ ਦੂਜੈ ਰੁਭਾਇਆ ਐਸੇ ਗਿਆਨੀ ਬੁਝੋ ਕੋਏ ਬਿਨ ਗੁਰ ਭੇਟੇ ਮੁਕਤ ਨਾ ਹੋਏ ਕਹਿ ਕਹਿ ਕਹਣ ਕਹਿ ਸਭ ਕੋਏ ਬਿਨ ਮਨ ਮੂਹੇ ਭਗਤੀ ਨਾ ਹੋਏ ਗਿਆਨ ਮਤੀ ਕਮਲ ਪ੍ਰਗਾਸ ਤਿਤ ਕਰ ਨਾ ਮੈਂ ਨਾਮ ਨਿਵਾਸ ਹਉ ਮੈਂ ਭਗਤ ਕਰੇ ਸਭ ਕੋਏ ਨਾ ਮਨ ਭੀਜੈ ਨਾ ਸੁਖ ਹੋਏ ਕਹਿ ਕਹਿ ਕਹਣ ਆਪ ਜਾਣ ਆਏ ਬਿਰਤੀ ਭਗਤ ਸਭ ਜਨਮ ਗਵਾਏ ਸੇ ਭਗਤ ਸਤਿਗੁਰ ਮਨ ਪਾਏ ਆਨ ਦਿਨ ਨਾਮ ਰਹੇ ਲਿਵ ਲਾਏ ਸਾਧੀ ਨਾਮ ਵੇਖੈ ਹਜੂਰ ਗੁਰ ਕੈ ਸਬਦ ਰਹਿਆ ਭਰਪੂਰ ਆਪੇ ਬਖਸ਼ੇ ਦੇ ਪਿਆਰ ਹਉ ਮੈਂ ਰੋਗ ਵੱਡਾ ਸੰਸਾਰ ਗੁਰ ਕਿਰਪਾ ਤੇ ਇਹੋ ਰੋਗ ਜਾਏ ਨਾਨਕ ਸਾਚੇ ਸਾਜ ਸਮਾਏ ਰਾਗ ਮਲਾਰ ਛੰਤ ਮਹੱਲਾ ਪੰਜਵਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਪ੍ਰੀਤਮ ਪ੍ਰੇਮ ਭਗਤ ਕੇ ਦਾਤੇ ਆਪਣੇ ਜਨ ਸੰਗਰਾਤੇ ਜਨ ਸੰਗਰਾਤੇ ਦਿਨ ਸਰਾਤੇ ਇੱਕ ਨਿਮਖ ਮਨੋ ਨਾ ਵਿਸਰੈ ਗੋਪਾਲ ਗੁਣ ਨਿਧ ਸਦਾ ਸੰਗੇ ਸਰਬ ਗੁਣ ਜਗਦੀਸਰੈ ਮਨ ਮੋਹੇ ਦੀਨਾ ਚਰਨ ਸੰਗੇ ਨਾਮ ਰਸ ਜਨ ਮਾਤੇ ਨਾਨਕ ਪ੍ਰੀਤਮ ਕਿਰਪਾਲ ਸਦ ਹੂੰ ਕਿਨੈ ਕੋਟ ਮੱਧੇ ਜਾਤੇ ਪ੍ਰੀਤਮ ਤੇਰੀ ਗਤ ਅਗਮ ਪਾਰੇ ਮਹਾਪਤਿਤ ਤੁਮ ਤਾਰੇ ਪਤਿਤ ਪਾਵਨ ਭਗਤ ਵਛਲ ਕਿਰਪਾ ਸਿੰਧ ਸੁਆਮੀਆ ਸੰਤ ਸੰਗੇ ਭਾਈ ਨੇ ਸੰਗੇ ਰਉ ਸਦਾ ਅੰਤਰ ਜਾਮੀਆ
ਕੋਟ ਜਨਮ ਪਰਮੰਤ ਜੋਨੀ ਤੇ ਨਾਮ ਸਿਮਰਤ ਤਾਰੇ ਨਾਨਕ ਦਰਸ ਪਿਆਸ ਹਰ ਜੀਓ ਆਪ ਲੇਹੋ ਸੰਭਾਰੇ ਹਰ ਚਰਨ ਕਮਲ ਮਨ ਲੀਨਾ ਪ੍ਰਭ ਜਲ ਜਨ ਤੇਰੇ ਮੀਨਾ ਜਲ ਮੀਨ ਪ੍ਰਭ ਜੀਓ ਏਕ ਤੂੰ ਹੈ ਭਿੰਨ ਆਣ ਨਾ ਜਾਣੀਐ ਗੈ ਪੂਜਾ ਲੇ ਬਹੁ ਨਾਮ ਦੇ ਬਹੁ ਤਉ ਪ੍ਰਸਾਦੀ ਮਾਨੀਐ ਭਾਈ ਸਾਧ ਸੰਗੇ ਏਕ ਰੰਗੇ ਕਿਰਪਾਲ ਗੋਬਿੰਦ ਦੀਨਾ ਅਨਾਥ ਨੀਚ ਸਰਣਾਏ ਨਾਨਕ ਕਰ ਮਾਇਆ ਆਪਣਾ ਕੀਨਾ ਆਪਸ ਕੋ ਆਪ ਮਿਲਾਇਆ ਪ੍ਰਮ ਪੰਜਨ ਹਰਿ ਰਾਇਆ ਆਚਰਜ ਸੁਆਮੀ ਅੰਤਰ ਜਾਮੀ ਮਿਲੇ ਗੁਣ ਨਿਤ ਪਿਆਰਿਆ ਮਹਾ ਮੰਗਲ ਸੂਖ ਉਪਜੇ ਗੋਬਿੰਦ ਗੁਣ ਨਿਤ ਸਾਰਿਆ ਮਿਲ ਸੰਗ ਸੋਹੇ ਦੇਖ ਮੋਹੇ ਪੂਰਬ ਲਿਖਿਆ ਪਾਇਆ ਬਿਨਵੰਤ ਨਾਨਕ ਸਰਨ ਤਿਨ ਕੀ ਜਿੰਦੀ ਹਰਿ ਹਰਿ ਧਿਆਇਆ ਵਾਰ ਮਲਾਰ ਕੀ ਮਹੱਲਾ ਪਹਿਲਾ ਰਾਣੇ ਕੈਲਾਸ਼ ਤਥਾ ਮਾਲ ਦੇ ਗੀ ਧੁਨ ਇੱਕੋ ਓਂਕਾਰ ਸਤਿਗੁਰ ਪ੍ਰਸਾਦ ਸਲੋਕ ਮਹੱਲਾ ਤੀਜਾ ਗੁਰ ਮਿਲਿਆ ਮਨ ਰਹੱਸੀਆ ਜਿਉ ਬੁੱਠੈ ਧਰਨ ਸੀਗਾਰ ਸਭ ਦਿਸੈ ਹਰਿਆਵਲੀ ਸਰ ਭਰੇ ਸੁਭਰ ਤਾਲ ਅੰਦਰ ਰਚੈ ਸੱਚ ਰੰਗ ਜਿਉ ਮੰਜੀ ਠਹਿ ਲਾਲ ਕਮਲ ਵਿਕਸੈ ਸੱਚ ਮਾਨੇ ਗੁਰ ਕੈ ਸ਼ਬਦ ਨਿਹਾਲ ਮਨਮੁਖ ਦੂਜੀ ਤਰਫ ਹੈ ਵੇਖੋ ਨਜ਼ਰ ਨਿਹਾਲ ਫਾਹੀ ਫਾਥੇ ਮਿਰਗ ਜਿਉ ਸਿਰ ਦੀ ਸਹਿਜ ਕਾਲ ਖੁਦਿਆ ਤ੍ਰਿਸ਼ਨਾ ਨਿੰਦਾ ਬੁਰੀ ਕਾਮ ਕ੍ਰੋਧ ਵਿਕਰਾਲ ਇਨੀ ਅੱਖੀ ਨਜ਼ਰ ਨਾ ਆਵੀ ਜਿਚਰ ਸ਼ਬਦ ਨਾ ਕਰੇ ਵਿਚਾਰ ਤੁਧ ਭਾਵੈ ਸੰਤੋਖੀਆਂ ਚੁਕੈ ਆਲ ਜੰਜਾਲ ਮੂਲ ਰਹਿ ਗੁਰ ਸੇਵਿਆ ਗੁਰ ਪੌੜੀ ਬੋਇਥ ਨਾਨਕ ਲੱਗੀ ਤਤ ਲੈ ਤੂੰ ਸੱਚਾ ਮਨ ਸੱਚ ਮਹੱਲਾ ਪਹਿਲਾ ਹੇਕੋ ਪਾਦਰ ਹੇਕ ਦਰ ਗੁਰ ਪੌੜੀ ਨੇ ਥਾਨ ਰੂੜੋ ਠਾਕੁਰ ਨਾਨਕਾ ਸਭ ਸੁਖ ਸਾਚੋ ਨਾਮ ਪੌੜੀ ਆਪੀ ਨਾ ਆਪ ਸਾਧ ਆਪ ਪਛਾਣਿਆ ਅੰਬਰ ਧਰਤ ਵਿਛੋੜ ਚੰਦੋਆ ਤਾਣਿਆ ਵਿਣ ਥੰਮਾ ਗਗਨ ਰਹਾਏ ਸਭ ਨੀ ਸਾਣਿਆ ਸੂਰਜ ਚੰਦੋ ਪਾਏ ਜੋਤ ਸਮਾਣਿਆ ਕੀਏ ਰਾਤ ਦਿਨ ਅੰਤ ਚੋਜ ਵਿਡਾਣਿਆ ਤੀਰਥ ਧਰਮ ਵਿਚਾਰ ਨਾਵਣ ਪੁਰਬਾਣਿਆ ਤੁਧ ਸਰੇ ਅਵਰ ਨਾ ਕੋਏ ਕੇ ਆਖ ਵਖਾਣਿਆ ਸੱਚੈ ਤਖਤ ਨਿਵਾਸ ਹੋਰ ਆਵਣ ਜਾਣਿਆ ਸਲੋਕ ਮਹੱਲਾ ਪਹਿਲਾ ਨਾਨਕ ਸਾਵਣ ਜੇ ਵਸੈ ਚਹੋ ਉਹ ਮਾਹਾ ਹੋਏ ਨਾਗਾਂ ਮਿਰਗਾਂ ਮੱਛੀਆਂ ਰਸੀਆਂ ਕਰ ਤਨ ਹੋਏ ਮਹੱਲਾ ਪਹਿਲਾ ਨਾਨਕ ਸਾਵਣ ਜੇ ਵਸੈ ਚਹੋ ਵਿਛੋੜਾ ਹੋਏ ਗਾਈ ਪੁੱਤਾ ਨਿਰਧਨਾ ਪੰਥੀ ਚਾਕਰ ਹੋਏ ਪੌੜੀ ਤੂੰ ਸੱਚਾ ਸਚਿਆਰ ਜਿਨ ਸੱਚ ਵਰਤਾਇਆ ਬੈਠਾ ਤਾੜੀ ਲਾਏ ਕਵਲ ਛਪਾਇਆ ਬ੍ਰਹਮ ਵੱਡਾ ਕਹਾਏ ਅੰਤ ਨਾ ਪਾਇਆ ਨਾ ਤਿਸ ਬਾਪ ਨਾ ਮਾਏ ਕਿਨ ਤੂੰ ਜਾਇਆ ਨਾ ਤਿਸ ਰੂਪ ਨਾ ਰੇਖ ਵਰਨ ਸੁਭਾਇਆ ਨਾ ਤਿਸ ਭੁੱਖ ਪਿਆਸ ਰੱਜਾ ਧਾਇਆ ਗੁਰਮਹਿ ਆਪ ਸਮੋਏ ਸ਼ਬਦ ਵਰਤਾਇਆ ਸੱਚੇ ਹੀ ਪਤਿਆਏ ਸੱਚ ਸਮਾਇਆ ਸਲੋਕ ਮਹੱਲਾ ਪਹਿਲਾ ਵੈਦ ਬੁਲਾਇਆ ਵੈਦਗੀ ਪਗੜ ਢੰਡੋਲੇ ਬਾਂਹ ਭੋਲਾ ਵੈਦ ਨਾ ਜਾਣੀ ਕਰਕ ਕਲੇਜੇ ਮਾਹੇ ਮਹੱਲਾ ਦੂਜਾ ਵੈਦਾ ਵੈਦ ਸੋ ਵੈਦ ਤੂੰ ਪਹਿਲਾਂ ਰੋਗ ਪਛਾਣ ਐਸਾ ਦਾਰੂ ਲੋੜ ਲਹੋ ਜਿਤ ਵੰਨਿਆ ਰੋਗਾ ਘਾਣ ਜਿਤ ਦਾਰੂ ਰੋਗ ਉੱਠਿਆ ਤਨ ਸੁਖ ਵਸੈ ਆਏ ਰੋਗ ਗਵਾ ਇਹ ਆਪਣਾ ਤਾ ਨਾਨਕ ਵੈਦ ਸਦਾਏ ਪੌੜੀ ਬ੍ਰਹਮਾ ਵਿਸ਼ਨ ਮਹੇਸ਼ ਦੇਵ ਪਾਇਆ ਬ੍ਰਹਮੇ ਦਿੱਤੇ ਵੇਦ ਪੂਜਾ ਲਾਇਆ ਦਸ ਅਵਤਾਰੀ ਰਾਮ ਰਾਜਾ ਆਇਆ ਦੈਤਾ ਮਾਰੇ ਧਾਏ ਹੁਕਮ ਸਵਾਇਆ ਈਸ ਮਹੇਸ਼ਰ ਸੇਵ ਤਿੰਨੀ ਅੰਤ ਨਾ ਪਾਇਆ ਸੱਚੀ ਕੀਮਤ ਪਾਏ ਤਖ਼ਤ ਰਚਾਇਆ ਦੁਨੀਆ ਧੰਦਾ ਲਾਏ ਆਪ ਛਪਾਇਆ ਧਰਮ ਕਰਾਏ ਕਰਮ ਤੁਰੋ ਫੁਰਮਾਇਆ ਸਲੋਕ ਮਹੱਲਾ ਦੂਜਾ ਸਾਹਮਣੇ ਆਇਆ ਹੇ ਸਖੀ ਕੰਤੈ ਚਿਤ ਕਰੇ ਹੋ ਨਾਨਕ ਝੂਰ ਮਰਹਿ ਦੁਹਾਗਣੀ ਜਿਨ ਅਵਰੀ ਲਾਗਾ ਨੇ ਹੋ ਮਹੱਲਾ ਦੂਜਾ ਸਾਹਮਣੇ ਆਇਆ ਹੇ ਸਖੀ ਜਲ ਹਰ ਬਰਸਨ ਹਾਰ ਨਾਨਕ ਸੁਖ ਸਮਨ ਸੁਹਾਗਣੀ ਜਿਨ ਸਹ ਨਾਲ ਪਿਆਰ ਪੌੜੀ ਆਪੇ ਛਿੰਜ ਪਵਾਏ ਮੱਲਾ ਅਖਾੜਾ ਰਚਿਆ ਲੱਥੇ ਭਰਤੂ ਪਾਏ ਗੁਰਮੁਖ ਮਚਿਆ ਮਨਮੁਖ ਮਾਰੇ ਪਛਾੜ ਮੂਰਖ ਕੱਚਿਆ ਆਪ ਭਿੜੈ ਮਾਰੇ ਆਪੇ ਆਪ ਕਾਰਜ ਰਚਿਆ ਸਭਨਾ ਖਸਮ ਏਕ ਹੈ ਗੁਰਮੁਖ ਜਾਣੀਐ ਹੁਕਮੀ ਲਿਖੈ ਸਿਰ ਲੇਖ ਵਿਣ ਕਲਮ ਮਸਵਾਣੀਐ ਸਤ ਸੰਗਤ ਮੇਲ ਆਪ ਜਿੱਥੈ ਹਰ ਗੁਣ ਸਦਾ ਵਖਾਣੀਐ ਨਾਨਕ ਸੱਚਾ ਸਭ ਸਲਾਹੇ ਸੱਚ ਪਛਾਣੀਐ ਸਲੋਕ ਮਹੱਲਾ ਤੀਜਾ ਊਨ ਬੂਨ ਵਿਆਇਆ ਅਵਰ ਕਰੇਂਦਾ ਵਨ ਕਿਆ ਜਾਣਾ ਤੇ ਸਾਹਸਿਓ ਕੇ ਰਹਸੀ ਰੰਗ ਰੰਗ ਰਹਾ ਤਿਨ ਕਾਮਣੀ ਜਿਨ ਮਨ ਭਾਉ ਭਾਉ ਹੋਏ ਨਾਨਕ ਭੈ ਪਾਏ ਬਾਹਰੀ ਤਿਨ ਤਨ ਸੁਖ ਨਾ ਹੋਏ ਮਹੱਲਾ ਤੀਜਾ ਊਨ ਵਿਆਇਆ ਵਰਸੈ ਨੀਰ ਨੇ ਭੰਗ ਨਾਨਕ ਦੁਖ ਲਾਗਾ ਤਿਨ ਕਾਮਣੀ
ਜਿਨ ਕੰਤੈ ਸਿਉ ਮਨ ਭੰਗ ਪੌੜੀ ਦੋਵੇ ਤਰਫਾ ਉਪਾਏ ਇੱਕ ਵਰਤਿਆ ਵੇਦ ਬਾਣੀ ਵਰਤਾਏ ਅੰਦਰ ਵਾਦ ਘਤਿਆ ਪਰ ਵਿਰਤ ਨਿਰਵਿਰਤ ਹਾਠਾ ਦੋਵੇ ਵਿੱਚ ਧਰਮ ਫਿਰੈ ਰਹਿ ਬਾਰਿਆ ਮਨੁਖ ਕੱਚੇ ਕੂੜਿਆਰ ਤਿਨੀ ਨੇ ਚਉ ਦਰਗਾਹ ਹਾਰਿਆ ਗੁਰਮਤੀ ਸਬਦ ਸੂਰ ਹੈ ਕਾਮ ਕ੍ਰੋਧ ਜਿਨੀ ਮਾਰਿਆ ਸੱਚੈ ਅੰਦਰ ਮਹਲ ਸਭ ਸਵਾਰਿਆ ਸੇ ਭਗਤ ਤੁਧ ਭਾਵ ਦੇ ਸੱਚੈ ਨਾਇ ਪਿਆਰਿਆ ਸਤਿਗੁਰ ਸੇਵਨ ਆਪਣਾ ਤਿੰਨਾ ਮਿਟਹੁ ਹਉ ਵਾਰਿਆ ਸਲੋਕ ਮਹੱਲਾ ਤੀਜਾ ਊਨ ਊਨ ਵਿਆਇਆ ਵਰਸੈ ਲਾਇ ਝੜੀ ਨਾਨਕ ਪਾਣੈ ਚੱਲੈ ਕੰਤ ਕੈ ਸੋ ਮਾਣੇ ਸਦਾ ਰਲੀ ਮਹੱਲਾ ਤੀਜਾ ਕਿਆ ਉਠ ਉਠ ਦੇਖੋ ਬੱਪੜੇ ਇਸ ਮੇਘੈ ਹੱਥ ਕਿਸ ਨਾਹੇ ਜਿਨ ਇਹੋ ਮੇਘ ਪਠਾਇਆ ਤਿਸਰਾ ਖਹੁ ਮਨ ਮਾਹੇ ਤਿਸ ਨੂੰ ਮਨ ਵਸਾਇ ਸੀ ਜਾ ਕਉ ਨਦਰ ਕਰੇ ਨਾਨਕ ਨਦਰੀ ਬਾਹਰੀ ਸਭ ਕਰਨ ਪਲਾਹ ਕਰੇ ਪੌੜੀ ਸੋ ਹਰਿ ਸਲਾਹ ਸਰੇਵੀਐ ਜਿਸ ਕਰਤ ਨਾ ਲਾਗੈ ਵਾਰ ਆਡਾਣੇ ਆਕਾਸ਼ ਕਰ ਖਿਨ ਮੈਂ ਢਾਏ ਉਸਾਰਨ ਹਾਰ ਆਪੇ ਜਗਤ ਉਪਾਏ ਕਹਿ ਕੁਦਰਤ ਕਰੇ ਵਿਚਾਰ ਮਨੁਖ ਅੱਗੇ ਲੇਖਾ ਮੰਗੀਐ ਬਹੁਤ ਹੀ ਹੋਵੈ ਮਾਰ ਗੁਰਮੁਖ ਪਾਤਿ ਸਿਉ ਲੇਖਾ ਨਿਪੜੈ ਬਖਸੇ ਸਿਫਤ ਭੰਡਾਰ ਓਥੈ ਹੱਥ ਨਾ ਅਪੜੈ ਕੂਕ ਨਾ ਸੁਣੀਐ ਪੁਕਾਰ ਓਥੈ ਸਤਿਗੁਰ ਬੇਲੀ ਹੋਵੈ ਕੱਢ ਲਏ ਅੰਤੀ ਵਾਰ ਇਹਨਾਂ ਜਨਤਾ ਨੂੰ ਹੋਰ ਸੇਵਾ ਨਹੀਂ ਸਤਿਗੁਰ ਸਿਰ ਕਰਤਾਰ ਸਲੋਕ ਮਹੱਲਾ ਤੀਜਾ ਬਾਬੀਆ ਜਿਸਨੂੰ ਤੂੰ ਪੁਕਾਰਦਾ ਤਿਸਨੂੰ ਲੋਚੈ ਸਭ ਕੋਇ ਆਪਣੀ ਕਿਰਪਾ ਕਰਕੇ ਵਸਸੀ ਵਣ ਤ੍ਰਿਣ ਹਰਿਆ ਹੋਏ ਗੁਰ ਪ੍ਰਸਾਦੀ ਪਾਈਐ ਵਿਰਲਾ ਬੂਝੈ ਕੋਏ ਬਹਦਿਆ ਉਠਦਿਆ ਨਿਤ ਤਿਆਈਐ ਸਦਾ ਸਦਾ ਸੁਖ ਹੋਏ ਨਾਨਕ ਅੰਮ੍ਰਿਤ ਸਦ ਹੀ ਵਰਸਦਾ ਗੁਰਮੁਖ ਦੇਵੈ ਹਰਿ ਸੋਏ ਮਹੱਲਾ ਤੀਜਾ ਕਾਲਮਲ ਹੋਈ ਮੇਦਨੀ ਅਰਦਾਸ ਕਰੇ ਲਿਵਲਾਏ ਸੱਚੈ ਸੁਣਿਆ ਕੰਨ ਦੇ ਧੀਰਕ ਦੇਵੈ ਸਾ ਸੁਭਾਏ ਇੰਦ੍ਰੈ ਨੂੰ ਫੁਰਮਾਇਆ ਬੁੱਠਾ ਛਾ ਬਰਲਾਏ ਆਨੁ ਧਨ ਉਪਜੈ ਬਹੁਕਣਾ ਕੀਮਤ ਕਹਣ ਨਾ ਜਾਏ ਨਾਨਕ ਨਾਮ ਸਲਾਏ ਤੂੰ ਸਭਨਾ ਜੀਆ ਦੇਤਾ ਰਿਜਕ ਸੰਭਾਹੇ ਜਿਤ ਖਾਧੈ ਸੁਖ ਉਪਜੈ ਫਿਰ ਦੁਖ ਨਾ ਲਾਗੈ ਆਏ ਪੌੜੀ ਹਰ ਜਿਉ ਸੱਚਾ ਸੱਚ ਤੂੰ ਸੱਚੇ ਲਹਿ ਮਿਲਾਏ ਦੂਜੈ ਦੂਜੀ ਤਰਫੈ ਕੂੜ ਮਿਲੈ ਨਾ ਮਿਲਿਆ ਜਾਏ ਆਪੇ ਜੋੜ ਵਿਛੋੜਿਆ ਆਪੇ ਕੁਦਰਤ ਦੇ ਦਿਖਾਏ ਮੋਹ ਸੋਗ ਵਿਜੋਗ ਹੈ ਪੂਰਵ ਲਿਖਿਆ ਕਮਾਏ ਹਉ ਬਲਿਹਾਰੀ ਤਿਨ ਕਉ ਜੋ ਹਰ ਚਰਨੀ ਰਹੇ ਲਿਵਲਾਏ ਜਿਉ ਜਲ ਮਹਿ ਕਮਲ ਅਲਿਪਤ ਹੈ ਐਸੀ ਬਣਤ ਬਣਾਏ ਸੇ ਸੁਖੀਏ ਸਦਾ ਸੋਹਣੇ ਜਿਨ ਵਿਚੋ ਆਪ ਗਵਾਏ ਤਿਨ ਸੋਗ ਵਿਜੋਗ ਕਦੇ ਨਹੀਂ ਜੋ ਹਰ ਕੈ ਅੰਕ ਸਮਾਏ ਸਲੋਕ ਮਹੱਲਾ ਤੀਜਾ ਨਾਨਕ ਸੋ ਸਾ ਲਾਈਐ ਜਿਸ ਵਸ ਸਭ ਕਿਛੁ ਹੋਏ ਤਿਸੈ ਸਰੀਰ ਵਿਹੁ ਪ੍ਰਾਣੀ ਹੋ ਤਿਸ ਬਿਨ ਅਵਰ ਨ ਕੋਇ ਗੁਰਮੁਖ ਹਰਿ ਪ੍ਰਭ ਮਨ ਵਸੈ ਤਾਂ ਸਲਾਹ ਸਲਾਹ ਸੁਖ ਹੋਇ ਸਹਸਾ ਮੂਲ ਨ ਹੋਵੇ ਸਭ ਚਿੰਤਾ ਵਿੱਚ ਹੋ ਜਾਏ ਜੋ ਕਿਛੁ ਹੋਏ ਸੋ ਸਹਜੇ ਹੋਏ ਕਹਣਾ ਕਿਛੁ ਨ ਜਾਏ ਸੱਚਾ ਸਾਹਿਬ ਮਨ ਵਸੈ ਤਾਂ ਮਨ ਚਿੰਦਿਆ ਫਲ ਪਾਏ ਨਾਨਕ ਤਿਨ ਕਾ ਆਖਿਆ ਆਪ ਸੁਣੇ ਜੇ ਲੈ ਅਨਪੰਨੈ ਪਾਏ ਮਹੱਲਾ ਤੀਜਾ ਅੰਮ੍ਰਿਤ ਸਦਾ ਵਰਸਦਾ ਬੂਝਣ ਬੂਝਣ ਹਾਰ ਗੁਰਮੁਖ ਜਿਨੀ ਬੁਝਿਆ ਹਰਿ ਅੰਮ੍ਰਿਤ ਰੱਖਿਆ ਉਰ ਧਾਰੇ ਹਰਿ ਅੰਮ੍ਰਿਤ ਪੀਵਹਿ ਸਦਾ ਰੰਗ ਰਾਤੇ ਹਉ ਮੈਂ ਤ੍ਰਿਸ਼ਨਾ ਮਾਰੇ ਅੰਮ੍ਰਿਤ ਹਰਿ ਕਾ ਨਾਮ ਹੈ ਵਰਸੈ ਕਿਰਪਾ ਧਾਰੇ ਨਾਨਕ ਗੁਰਮੁਖ ਨਦਰੀ ਆਇਆ ਹਰਿਆ ਤੁਮ ਰਾਮ ਮੁਰਾਰੇ ਪੌੜੀ ਅਤੁੱਲ ਕਿਉ ਤੋਲੀਐ ਵਿਣ ਤੋਲੇ ਪਾਇਆ ਨ ਜਾਏ ਗੁਰ ਕੈ ਸਬਦ ਵਿਚਾਰੀਐ ਗੁਣ ਮਹਿ ਰਹਿ ਸਮਾਏ ਆਪਣਾ ਆਪ ਆਪ ਤੋਲ ਸੀ ਆਪੇ ਮਿਲੈ ਮਿਲਾਏ ਤਿਸ ਕੀ ਕੀਮਤ ਨਾ ਪਵੈ ਕਹਣਾ ਕਿਛੁ ਨਾ ਜਾਏ ਹਉ ਬਲਿਹਾਰੀ ਗੁਰੇ ਆਪਣੇ ਜਿਨ ਸੱਚੀ ਬੂਝ ਦਿੱਤੀ ਬੁਝਾਏ ਜਗਤ ਮੁਸੈ ਅੰਮ੍ਰਿਤ ਲੁੱਟੀਐ ਮਨਮੁਖ ਬੂਝ ਨਾ ਪਾਏ ਵਿਣ ਨਾਵੈ ਨਾਲ ਨਾ ਚੱਲਸੀ ਜਾਸੀ ਜਨਮ ਗਵਾਏ ਗੁਰਮਤੀ ਜਾਗੇ ਤਿੰਨੀ ਘਰ ਰੱਖਿਆ ਦੂਤਾ ਕਾ ਕਿਛ ਨਾ ਵਸਾਏ ਸਲੋਕ ਮਹੱਲਾ ਤੀਜਾ ਬਾਬੀਆ ਨਾ ਵਿਲ ਲਾਏ ਨਾ ਤਰਸਾਏ ਇਹੋ ਮਨ ਖਸਮ ਕਾ ਹੁਕਮ ਮੰਨੇ ਨਾਨਕ ਹੁਕਮ ਮੰਨਿਆ ਤਿਖ ਉਤਰੈ ਚੜੈ ਚਵਗਲ ਵਨ ਮਹੱਲਾ ਤੀਜਾ ਬਾਬੀਆ ਜਲ ਮੈਂ ਤੇਰਾ ਵਾਸ ਹੈ ਜਲ ਹੀ ਮਾਇ ਫਿਰਾਏ ਜਲ ਕੀ ਸਾਰ ਨਾ ਜਾਣੀ ਤਾਂ ਤੂੰ ਕੂਕਣ ਪਾਹੇ ਜਲ ਥਲ ਚੌਹ ਦਿਸ ਵਰਸਦਾ ਖਾਲੀ ਕੋ ਥਾਉ ਨਾਹੇ ਏਤੈ ਜਲ ਵਰਸਦੈ ਤਿਖ ਮਰਹਿ ਭਾਗ ਤਿਨਾ ਕੇ ਨਾਹੇ ਨਾਨਕ ਗੁਰਮੁਖ ਤਿਨ ਸੋਜੀ ਪਈ ਜਿਨ ਵਸਿਆ ਮਨ ਮਾਹੇ ਪੌੜੀ ਨਾਥ ਚਤੀ ਸਿੱਧ ਪੀਰ ਕਿਨੈ ਅੰਤ ਨਾ ਪਾਇਆ ਗੁਰਮੁਖ ਨਾਮ ਧਿਆਏ ਤੁਜੈ ਸਮਾਇਆ ਜੁਗ ਛੱਤੀ ਬੁਵਾਰ ਤਿਸੀ ਪਾਇਆ ਜਲਾ ਬਿੰਬ ਅਸਰਾਲ ਤਿਨੈ ਵਰਤਾਇਆ
ਨੀਲ ਅਨੀਲ ਅਗੰਮ ਸਰਜੀਤ ਸਬਾਇਆ ਅਗਨੋ ਪਾਈ ਵਾਦ ਭੁਖ ਤਿਹਾਇਆ ਦੁਨੀਆ ਕੈ ਸਿਰਕਾਰ ਦੂਜਾ ਪਾਇਆ ਰੱਖੈ ਰੱਖਣ ਹਾਰ ਜਿਨ ਸ਼ਬਦ ਬੁਝਾਇਆ।